ਜਸਟਿਨ ਟਰੂਡੋ ਇੰਨੇ ਹੁਣ ਇੰਟਰਨੈਸ਼ਨਲੀ ਵੀਕ ਹੋ ਗਏ, ਕੁਛ ਹੁਣ ਮੀਟਿੰਗਸ ਹੁੰਦੀਆਂ ਨੇ, ਡਿਸੀਜਨਸ ਬਣਦੇ ਨੇ ਦੂਜੀ ਕੰਟਰੀ ਦੇ ਵਿੱਚ, ਤੇ ਜਸਟਿਨ ਟਰੂਡੋ ਤੇ ਕੈਨੇਡੀਅਨ ਗਵਰਨਮੈਂਟ ਨੂੰ ਵਿੱਚ ਇੰਕਲੂਡ ਨਹੀਂ ਕਰ ਰਹੇ। ਹਾਊਸਿੰਗ ਅਫੋਰਡੇਬਿਲਿਟੀ ਇਹ ਪੋਸੀਬਿਲਿਟੀ ਹੈਗੀ ਆ ਕੈਨੇਡਾ 'ਚ? ਸੋ ਕਾਰਬਨ ਟੈਕਸ ਤੇ ਕੰਜ਼ਰਵੇਟਿਵ ਪਾਰਟੀ ਦਾ ਕੀ ਸਟੈਂਡ ਹੈ? ਸਾਨੂੰ ਅਸੀਂ ਇਹ ਕਹਿ ਰਹੇ ਹਾਂ ਵੀ ਕੈਂਸਲ ਕਰੋ। ਇਮੀਗ੍ਰੇਸ਼ਨ ਬੈਕਲੌਗਸ ਦੀ ਗੱਲ ਕਰੀਏ, ਇਹਦਾ ਕੋਈ ਹੱਲ ਹੈ ਕੰਜ਼ਰਵੇਟਿਵ ਪਾਰਟੀ ਕੋਲ? ਸਾਨੂੰ ਇਹ ਨਹੀਂਗਾ ਵੀ ਟਾਰਗੇਟ ਵਧਾਉਣਾ ਚਾਹੀਦਾ ਜਾਂ ਘਟਾਉਣਾ ਚਾਹੀਦਾ। ਅਸੀਂ ਇਹ ਕਹਿੰਦੇ ਹਾਂ ਵੀ ਉਹਨੇ ਇਮੀਗ੍ਰੇਸ਼ਨ ਵਧੀਆ ਤਰੀਕੇ ਨਾਲ ਮੈਨੇਜ ਕਰਨੇ ਚਾਹੀਦੇ ਆ। ਕੁਛ ਮਹੀਨਿਆਂ ਦੇ ਵਿੱਚ ਜਦੋਂ ਤੁਸੀਂ ਤੇ ਆਵੋਗੇ ਅੰਡਰ ਅ ਪੀਅਰ ਪੋਲੀ ਆਫ ਗਵਰਨਮੈਂਟ, ਤੁਹਾਨੂੰ ਤੁਸੀਂ ਟੈਸਟ ਲਿਖੋਗੇ, ਐਜ਼ ਲੌਂਗ ਐਜ਼ ਯੂ ਆਰ ਕੁਆਲੀਫਾਈਡ, ਅਸੀਂ ਕੁਛ ਮਹੀਨੇ ਦੇ ਵਿੱਚ ਤੁਹਾਨੂੰ ਕੋਰੋਟੇਸ਼ਨ ਮਿਲ ਜਾਊ। ਜਿਹੜੇ ਡਾਕਟਰ ਇੱਥੇ ਅੱਜ ਪਹੁੰਚੇ ਹੋਏ ਆ ਉਹਨਾਂ ਨੂੰ ਹੀ ਆਪਾਂ ਕੰਮ ਕਰਨ ਲਾ ਦਈਏ, ਬਹੁਤ ਜ਼ਿਆਦਾ ਇਫੈਕਟ ਪੈ ਸਕਦਾ। ਹੋਮਲੈਸ ਲੋਕ, ਕਿਉਂਕਿ ਉਹਨਾਂ ਕੋਲ ਕੋਈ ਪਰਮਾਨੈਂਟ ਰੈਜ਼ੀਡੈਂਸੀ, ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈ ਵੀ ਉਹ ਕਿੱਥੇ ਰਹਿੰਦੇ ਆ, ਇਸ ਕਰਕੇ ਉਹ ਫੂਡ ਬੈਂਕ ਜਾ ਨਹੀਂ ਸਕਦੇ। ਪਰ ਇਹ ਆਪਾਂ ਕਦੇ ਸੋਚ ਨਹੀਂ ਸਕਦੇ ਸੀ ਵੀ ਕੈਨੇਡਾ ਦੇ ਵਿੱਚ ਐਡੀ ਪ੍ਰੋਬਲਮ ਹੋ ਸਕਦੀ ਆ। ਤੁਹਾਡੇ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਪਿੱਛੇ ਜੇ ਬਹੁਤ ਰੀਸੈਂਟ ਗੱਲ ਹੈ, ਇੱਕ ਰੇਡੀਓ ਤੇ ਗਏ ਸੀਗੇ ਟੋਰਾਂਟੋ ਦੇ ਵਿੱਚ, ਨਮਸਤੇ ਰੇਡੀਓ। ਹਾਂਜੀ, ਉੱਥੇ ਜਦੋਂ ਇੰਡੀਆ ਕੈਨੇਡਾ ਰਿਲੇਸ਼ਨਸ਼ਿਪਸ ਦੀ ਗੱਲ ਹੋਈ, ਜਿਹੜਾ ਆਪਣਾ ਡਿਪਲੋਮੈਟਿਕ ਸਪੈਟ ਰਾਈਟ ਨਾਓ ਚੱਲ ਰਿਹਾ, ਉਹਦੇ ਬਾਰੇ ਗੱਲਬਾਤ ਹੋਈ। ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਇਜ਼ ਰਿਸਪੋਂਸਿਬਲ ਫॉर ਦਿਸ। ਹੁਣ ਇਹ ਸਟੇਟਮੈਂਟ ਸੁਣ ਕੇ ਅਸੀਂ ਹੈਰਾਨ ਹੋਏ ਹਾਂ। ਆਫਟਰ ਆਲ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਜੋ ਵੀ ਇਸ ਟਾਈਮ ਸਿਚੁਏਸ਼ਨ ਬਣੀ ਹੋਈ ਹੈ ਜੀ, ਹੀ ਇਜ਼ ਟਾਕਿੰਗ ਅਬਾਊਟ ਕੈਨੇਡਾ ਸੋਵਰਨਟੀ। ਕੈਨੇਡੀਅਨ ਸਿਟੀਜ਼ਨ ਦੀ ਕੈਨੇਡੀਅਨ ਸੋਇਲ ਤੇ ਹੱਤਿਆ ਕੀਤੀ ਜਾਣੀ, ਤੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਉਹਨਾਂ ਵਾਸਤੇ ਇੱਕ ਸਟੈਂਡ ਲਿਆ ਵਾ ਵਿਚ ਇਜ਼ ਫੇਅਰ ਇਨਫ। ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਵੱਲੋਂ ਇਸ ਕਿਸਮ ਦਾ ਇਲਜ਼ਾਮ ਲਗਾਇਆ ਜਾਣਾ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਇਜ਼ ਰਿਸਪੋਂਸਿਬਲ ਫॉर ਆਲ ਦਿਸ ਦੈਟਸ ਹੈਪਨਿੰਗ, ਐਕਸੈਪਟੇਬਲ ਨਹੀਂ ਲੱਗਿਆ। ਨਹੀਂ, ਦੇਖੋ ਜੀ, ਪਹਿਲੀ ਗੱਲ ਆ ਵੀ ਜਿਹੜਾ ਡਾਇਰੈਕਟਲੀ ਲਿਖਿਆ ਗਿਆ ਵਾ, ਐਂਡ ਈਵਨ ਅਨਫੋਰਚੂਨਟਲੀ ਮਗਰੋਂ ਇੱਕ ਹੈਡਲਾਈਨ ਵੀ ਨਿਕਲੀ ਸੀਗੀ ਨੈਸ਼ਨਲ ਪੋਸਟ ਤੇ ਕੈਨੇਡੀਅਨ ਪ੍ਰੈਸ ਵੱਲੋਂ ਵੀ there's 6 being blamed or something, ਉਹ ਗੱਲ actually was false। even transcript ਦਿਖਾ ਕੇ ਫਿਰ ਹੁਣ ਕੈਨੇਡੀਅਨ ਪ੍ਰੈਸ ਨੇ ਆਪਦੀ ਜਿਹੜੀ ਉਹ ਸਟੋਰੀ ਕਹਿੰਦੇ ਵੀ ਅਸੀਂ ਡਿਟੈਕਟ ਕਰ ਰਹੇ ਹਾਂ, so those things are not there। ਪੀਅਰ ਪੋਲੀਏਵ ਕੀ ਕਹਿੰਦੇ ਸੀਗੇ, ਉਹਨਾਂ ਨੇ ਜਿਹੜੀ ਗੱਲ ਆ ਵੀ the issue of sovereignty of a Canadian being killed on Canadian soil, ਉਹਦੇ ਬਾਰੇ ਤਾਂ ਉਹਨਾਂ ਨੇ ਬਹੁਤ ਕਲੀਅਰਲੀ ਕਿਹਾ ਵਾ ਵੀ that's an attack on our sovereignty and that's wrong। ਪਰ ਉਹ ਇਹ ਕਹਿ ਰਹੇ ਆ ਵੀ ਜਸਟਿਨ ਟਰੂਡੋ ਇੰਨੇ ਹੁਣ ਇੰਟਰਨੈਸ਼ਨਲੀ ਵੀਕ ਹੋ ਗਏ ਵੀ ਈਵਨ ਵਿਦ ਅਦਰ ਕੰਟਰੀਜ਼, ਸਿਰਫ ਇੰਡੀਆ ਦੀ ਗੱਲ ਨਹੀਂ ਗਈ, ਹੋਰ ਕੰਟਰੀ ਦੀ ਵੀ ਗੱਲ ਕਰਦੇ ਹਾਂ, ਉਹ ਜਿਹੜੀ ਰੈਪੂਟੇਸ਼ਨ ਅੱਗੇ ਕੈਨੇਡਾ ਦੀ ਹੁੰਦੀ ਸੀ ਉਹ ਰੈਪੂਟੇਸ਼ਨ ਨਹੀਂ ਰਹੀ। ਸੋ ਦੂਜੇ ਕੰਟਰੀਜ਼ ਆਪਦੇ ਜਿਵੇਂ ਕਹਿ ਲਓ ਵੀ ਪੁਸ਼ ਅਰਾਊਂਡ ਕਰ ਰਹੇ ਨੇ, ਐਂਡ ਇਟਸ ਐਵੀਡੈਂਟ ਇਸ ਇਸ਼ੂਜ਼ ਵਿੱਚ ਵੀ, ਪਰ ਹੋਰ ਵੀ ਜਿਵੇਂ ਆਪਾਂ ਕੋਈ ਟ੍ਰੇਡ ਡੀਲ ਦੀ ਗੱਲ ਕਰਦੇ ਹਾਂ, ਹੋਰ ਇਸ਼ੂਜ਼ ਆਉਂਦੇ ਨੇ, ਉਹਦੇ ਵਿੱਚ ਪਤਾ ਲੱਗਦਾ ਵੀ ਜਿਹੜੀ ਦੂਜੀ ਕੰਟਰੀਜ਼ ਇੰਨਾ ਨਹੀਂ ਉਹਨਾਂ ਜਸਟਿਨ ਟਰੂਡੋ ਨੂੰ ਰਿਸਪੈਕਟ ਨਹੀਂ ਕਰਦੇ। ਈਵਨ ਕੁਛ ਹੁਣ ਮੀਟਿੰਗਸ ਹੁੰਦੀਆਂ ਨੇ, ਡਿਸੀਜਨਸ ਬਣਦੇ ਨੇ ਦੂਜੀ ਕੰਟਰੀ ਦੇ ਵਿੱਚ, ਤੇ ਜਸਟਿਨ ਟਰੂਡੋ ਤੇ ਕੈਨੇਡੀਅਨ ਗਵਰਨਮੈਂਟ ਨੂੰ ਵਿੱਚ ਇੰਕਲੂਡ ਨਹੀਂ ਕਰ ਰਹੇ। ਜਦੋਂ ਹੁਣ ਇਹ ਇਜ਼ਰਾਈਲ ਦੇ ਵਿੱਚ ਹੁਣ ਦੁਬਾਰਾ ਵਾਰ ਸ਼ੁਰੂ ਹੋਈ ਆ, ਕਈ ਕੰਟਰੀਜ਼ ਨੇ ਰਲ ਕੇ ਲੈਟਰ ਸਾਈਨ ਕੀਤੀ ਆ, ਉਹਦੇ ਵਿੱਚ ਸਾਨੂੰ ਪਹਿਲਾਂ ਹੋਇਆ ਸੀਗਾ ਵੀ ਸ਼ਾਇਦ ਕੈਨੇਡਾ ਨੇ ਨਹੀਂ ਸਾਈਨ ਕੀਤਾ, ਫਿਰ ਮਗਰੋਂ ਪਤਾ ਲੱਗਾ ਵੀ ਕੈਨੇਡਾ ਨੂੰ ਪੁੱਛਿਆ ਵੀ ਨਹੀਂ ਗਾ। ਸੋ ਇਹ ਜਿਹੜੇ ਇਸ਼ੂ ਹੁਣ ਸ਼ੁਰੂ ਹੋ ਗਿਆ ਬਿਕਾਜ਼ ਆਫ ਦਾ ਵੀਕਨੈਸ ਆਫ ਜਸਟਿਨ ਟਰੂਡੋ, ਉਸ ਲੈਵਲ ਤੇ ਹੀ ਇਜ਼ ਵੀਕ, ਐਂਡ ਤੇ ਉਹ ਗੱਲ ਪੀਅਰ ਪੋਲੀਏਵ ਕਹਿੰਦੇ ਸੀਗੇ। ਓਕੇ, ਸਪੋਜ਼ ਕਰਦੇ ਹਾਂ ਆਪਾਂ, ਲੈਟਸ ਅਸਿਊਮ ਇਸ ਟਾਈਮ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਹੁੰਦੀ, ਇਸ ਟਾਈਮ ਪੀਅਰ ਪੋਲੀਏਵ ਪ੍ਰਾਈਮ ਮਿਨਿਸਟਰ ਹੁੰਦੇ, ਇਹ ਜਿਹੜਾ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਸਾਰਾ ਮਾਮਲਾ ਸਾਹਮਣੇ ਆਇਆ, ਕਿਵੇਂ ਹੈਂਡਲ ਕਰਦੇ, ਕਿਵੇਂ ਡਿਫਰੈਂਟਲੀ ਹੈਂਡਲ ਕਰਦੇ? ਦੇਖੋ ਜੀ, ਇਹੋ ਜਿਹੇ ਇਸ਼ੂ ਦੇ ਵਿੱਚ ਤੁਹਾਨੂੰ ਸਟਰੋਂਗ ਲੀਡਰ ਦੀ ਲੋੜ ਆ। ਯੂ ਨੀਡ ਸਟਰੋਂਗ ਲੀਡਰਸ਼ਿਪ ਕੈਨੇਡੀਅਨਸ ਨੂੰ ਪ੍ਰੋਟੈਕਟ ਕਰਨ ਲਈ। ਤੇ ਆਲਰੇਡੀ ਪੀਅਰ ਪੋਲੀਏਵ ਨੇ ਕਿਹਾ ਸੀਗਾ ਵੀ ਜੋ ਵੀ ਉਹ ਹੋਇਆ ਗਲਤ ਹੋਇਆ, ਤੇ ਜਿਨ੍ਹਾਂ ਨੇ ਕੀਤਾ ਵੀ ਸ਼ੁੱਡ ਫਾਈਂਡ ਆਊਟ ਐਗਜ਼ੈਕਟਲੀ ਹੂ ਇਟ ਇਜ਼, ਤੇ ਜੇ ਇੰਡੀਆ ਵਿੱਚ ਇਨਵੋਲਵ ਆ ਦੈਟਸ ਅ ਵੈਰੀ ਸੀਰੀਅਸ ਅਟੈਕ ਆਪਣੀ ਸੋਵਰਨਟੀ 'ਤੇ। ਪਰ ਜਿਹੜੀ ਆਪਾਂ ਦੇਖ ਸਕਦੇ ਹਾਂ ਓਵਰਆਲ ਸਿਚੁਏਸ਼ਨ, ਜਿਹੜੀ ਜਿੱਥੇ ਰਿਲੇਸ਼ਨਸ਼ਿਪ ਇੰਡੀਆ ਦੇ ਨਾਲ ਐਂਡ ਆਈ ਵੁੱਡ ਸੇ ਅਦਰ ਕੰਟਰੀਜ਼ ਐਜ਼ ਵੈਲ ਡਿਟੀਰੀਏਟ ਹੋਈਆਂ ਹੋਈਆਂ, ਖਰਾਬ ਹੋਈਆਂ, ਉਹ ਜਸਟਿਨ ਟਰੂਡੋ ਵੱਲੋਂ ਹੋਈਆਂ ਕਾਫੀ ਚਿਰ ਤੋਂ ਹੋ ਰਹੀਆਂ, ਅੱਜ ਦੀ ਗੱਲ ਨਹੀਂ, ਕੁਛ ਟਾਈਮ ਤੋਂ ਪਹਿਲਾਂ ਵਾ। ਸੋ ਆਈ ਵੁੱਡ ਸੇ ਵੀ ਜੇ ਪੀਅਰ ਪੋਲੀਏਵ ਪ੍ਰਾਈਮ ਮਿਨਿਸਟਰ ਹੁਣ ਹੁੰਦੇ, ਵੀ ਵੁੱਡ ਹੈਵ ਐਕਚੁਅਲੀ ਹੈਡ ਅ ਬੈਟਰ ਰਿਲੇਸ਼ਨਸ਼ਿਪ, ਅਤੇ ਉਹਨਾਂ ਨਾਲ ਆਪਾਂ ਡਿਮਾਂਡ ਵੀ ਕਰ ਸਕਦੇ ਸੀਗੇ ਵੀ ਤੁਸੀਂ ਜੋ ਵੀ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹਾਂ, ਐਵੀਡੈਂਸ ਆ, ਉਹ ਟਰਾਂਸਪੇਰੈਂਸੀ ਦੀ ਲੋੜ ਆ, ਉਹ ਹੋ ਸਕਦੀ ਸੀ। ਪਰ ਇਹਨਾਂ ਦੀ ਆਪਸ ਵਿੱਚ ਰਿਲੇਸ਼ਨਸ਼ਿਪ ਹੈ ਹੀ ਨਹੀਂ, ਐਂਡ ਇਟਸ ਨਾਟ ਜਸਟ ਇੰਡੀਆ, ਹੋਰ ਕੰਟਰੀਜ਼ ਦੇ ਨਾਲ ਵੀ, ਚਾਈਨਾ ਦੇ ਨਾਲ, ਰਸ਼ੀਆ ਦੇ ਨਾਲ, ਹੋਰ ਕੰਟਰੀਜ਼ ਦੇ ਨਾਲ ਵੀ ਇਹੀ ਸੇਮ ਪ੍ਰੋਬਲਮ ਆ। ਈਵਨ ਇਫ ਯੂ ਲੁੱਕ ਐਟ ਵੀ ਜਿਵੇਂ ਜੋ ਬਾਈਡਨ ਇਹਦੇ ਨਾਲ ਜਸਟਿਨ ਟਰੂਡੋ ਨਾਲ ਕਿਵੇਂ ਟਰੀਟ ਕਰਦੇ ਆ, ਦੈਟਸ ਦ ਸੇਮ ਪ੍ਰੋਬਲਮ। ਜਦੋਂ ਜੋ ਬਾਈਡਨ ਪਹਿਲੇ ਦਿਨ ਪ੍ਰੈਜ਼ੀਡੈਂਟ ਬਣਿਆ, ਆਪਣੀ ਇੱਥੋਂ ਪਾਈਪਲਾਈਨ ਕੈਂਸਲ ਕਰਵਾਤੀ। ਜਦੋਂ ਵੀ ਸੋ ਦੀਜ਼ ਆਰ ਥਿੰਗਸ ਕੈਨੇਡਾ ਨੂੰ ਹੁਣ ਇੰਟਰਨੈਸ਼ਨਲ ਸਟੇਜ 'ਤੇ ਪੁਸ਼ ਅਰਾਊਂਡ ਕਰਨ ਲੱਗ ਗਏ, ਐਂਡ ਦੈਟ ਇਜ਼ ਬਿਕਾਜ਼ ਆਫ ਜਸਟਿਨ ਟਰੂਡੋ ਦੀ ਵੀਕਨੈਸ ਕਰਕੇ।
ਅੱਛਾ, ਪੀਅਰ ਪੋਲੀਏ ਵੱਲੋਂ ਕੱਲ ਇੱਕ ਬਿੱਲ ਪੇਸ਼ ਕੀਤਾ ਗਿਆ ਸੀਗਾ ਜੀ ਟੂ ਪ੍ਰੋਹਿਬਿਟ ਦ ਫੈਡਰਲ ਗਵਰਨਮੈਂਟ ਫਰੋਮ ਇੰਪੋਜ਼ਿੰਗ ਕੋਵਿਡ-19 ਵੈਕਸੀਨ ਮੈਂਡੇਟਸ। ਉਹ ਬਿੱਲ ਪਾਸ ਨਹੀਂ ਹੋਇਆ ਹੈ। ਜਦੋਂ ਕੋਵਿਡ-19 ਵੈਕਸੀਨ ਮੈਂਡੇਟ ਉਹਨਾਂ ਨੇ ਕਿਹਾ ਸੀ ਵੀ ਫਿਊਚਰ 'ਚ ਕੋਈ ਇਹੋ ਜਿਹਾ ਮੈਂਡੇਟ ਨਾ ਲਗਾਇਆ ਜਾਵੇ। ਇਹ ਹੈਲਥ ਕੇਅਰ ਐਮਰਜੈਂਸੀ ਸੀ, ਇਹ ਪੈਂਡੈਮਿਕ ਸੀ। ਜੇ ਉਦੋਂ ਮੈਂਡੇਟ ਲਗਾਏ ਗਏ, ਸਰਕਾਰ ਵੱਲੋਂ ਮੈਂਡੇਟ ਲਗਾਏ ਗਏ, ਦੋਜ਼ ਵਰ ਬੇਸਿਕਲੀ ਬੇਸਡ ਔਨ ਸਾਇੰਟੀਫਿਕ ਐਵੀਡੈਂਸ, ਦੋਜ਼ ਵਰ ਬੇਸਡ ਔਨ ਦ ਜਿਹੜੇ ਮੈਡੀਕਲ ਐਕਸਪਰਟਸ ਆ ਉਹਨਾਂ ਦੀ ਐਡਵਾਈਸ ਦੇ ਹਿਸਾਬ ਨਾਲ ਹੀ ਉਹ ਮੈਂਡੇਟਸ ਲਗਾਏ ਗਏ ਸੀ। ਸੋ ਇਹ ਬਿੱਲ ਲੈ ਕੇ ਆਉਣਾ, ਚਲੋ ਪਾਸ ਨਹੀਂ ਹੋਇਆ, ਠੀਕ ਹੋ ਗਿਆ, ਪਰ ਜੇ ਬਿੱਲ ਲੈ ਕੇ ਵੀ ਆਂਦਾ ਗਿਆ ਤਾਂ ਉਹ ਬਿੱਲ ਲਿਆਂਦਾ ਗਿਆ ਤਾਂ ਇਦਾਂ ਨਹੀਂ ਲੱਗ ਰਿਹਾ ਵੀ ਮੈਡੀਕਲ ਐਕਸਪਰਟਸ ਨੂੰ ਡਿਸਰਿਗਾਰਡ ਕਰ ਰਹੇ ਨੇ ਕੰਜ਼ਰਵੇਟਿਵ ਲੀਡਰ। ਮੈਡੀਕਲ ਐਕਸਪਰਟਸ ਵੀ ਕਿਹੜਾ ਸਾਰੇ 100% ਇੱਕ ਪਾਸੇ ਆ। ਮੈਡੀਕਲ ਐਕਸਪਰਟ ਦੇ ਵਿੱਚੋਂ ਵੀ ਹੁਣ ਸਪੈਸ਼ਲੀ ਆਫਟਰ ਸਿੰਸ ਦੈਨ ਆਪ ਵੀ ਕਹਿੰਦੇ ਵੀ ਕੁਛ ਪ੍ਰੋਬਲਮਸ ਵੀ ਆਈਆਂ, ਕਿਸੇ ਨੂੰ ਸਾਈਡ ਇਫੈਕਟਸ ਵੀ ਪਏ ਆ। ਅਸੀਂ ਇਹ ਕਹਿੰਦੇ ਹਾਂ ਵੀ ਠੀਕ ਆ, ਓਬਵੀਅਸਲੀ ਹੁਣ ਮੈਂ ਆਪ ਖੁਦ ਵੈਕਸੀਨੇਸ਼ਨ ਲਈ ਆ, ਪੀਅਰ ਨੇ ਲਈ ਆ, ਦੂਜੇ ਵੈਕਸੀਨੇਸ਼ਨ ਲਈ ਆ, ਪਰ ਇਟ ਸ਼ੁੱਡ ਬੀ ਅ ਚੋਇਸ। ਇਹ ਨਹੀਂ ਵੀ ਗਵਰਨਮੈਂਟ ਇੱਕਦਮ ਡਿਮਾਂਡ ਕਰ ਲੈਣ ਵੀ ਤੁਹਾਨੂੰ ਆਹ ਵੈਕਸੀਨੇਸ਼ਨ ਲੈਣੀ ਪੈਣੀ ਆ। ਕਈਆਂ ਲੋਕਾਂ ਦੇ ਵਿੱਚ ਆਪਦੀ ਸੋਚ ਵੀ ਹੋ ਸਕਦੀ ਆ, ਤੁਸੀਂ ਕੋਈ ਰਿਲੀਜੀਅਸ ਰੀਜ਼ਨ ਲਈ ਜਾਂ ਤੁਹਾਡੇ ਆਪਦੇ ਕੋਈ ਹੈਲਥ ਰੀਜ਼ਨ ਲਈ ਜਾਂ ਕੋਈ ਤੁਸੀਂ ਆਪਦੇ ਈਵਨ ਸਾਇੰਟੀਫਿਕ ਰੀਜ਼ਨ ਲਈ, ਕਿਉਂਕਿ ਤੁਸੀਂ ਵੀ ਆਪਦੀ ਸਟੱਡੀ ਕਰਕੇ ਸੋਚ ਸਕਦੇ ਆ ਵੀ ਇਹ ਜਿਹੜੀ ਵੈਕਸੀਨ ਕੱਢ ਰਹੇ ਆ ਭਲਾਂ ਦੀ ਕੋਵਿਡ ਦੀ ਸੀ ਜਾਂ ਕੋਈ ਫਿਊਚਰ ਦੇ ਵਿੱਚ ਹੋਰ ਵੀ ਹੋ ਸਕਦੀ ਆ, ਵੀ ਸਾਡੇ ਲਈ ਨਹੀਂ ਠੀਕ। ਜਾਂ ਅਸੀਂ ਇੱਕ ਲੈ ਲਈ, ਅਸੀਂ ਦੋ ਨਹੀਂ ਲੈਣੀਆਂ, ਜੇ ਦੋ ਲੈ ਲਈਆਂ ਤੀਜੀ ਨਹੀਂ ਲੈਣੀ, ਤੀਜੀ ਨਹੀਂ ਲੈਣੀ। ਹੁਣ ਮੈਨੂੰ ਲੱਗਦਾ 6ਵੀਂ ਤੱਕ ਆ ਗਏ ਹੁਣ। ਸੋ ਜੇ ਜਿਹੜੇ ਐਕਸਪਰਟਸ ਕਹਿ ਸਕਦੇ ਹੋ, ਤੁਸੀਂ ਸਾਇੰਟਿਸਟ ਕਹਿ ਸਕਦੇ ਹੋ, ਡਾਕਟਰਸ, ਉਹ ਜੇ ਆਪਸ ਵਿੱਚ ਨਹੀਂ ਫੁੱਲੀ ਅਗਰੀ ਕਰ ਸਕਦੇ, then that means we Canadians ਨੂੰ ਚੋਇਸ ਹੋਣੀ ਚਾਹੀਦੀ ਹੈ। ਸੋ we believe we Canadians ਲਈ ਚੋਇਸ ਹੋਣੀ ਚਾਹੀਦੀ ਹੈ। ਇਨਫਲੇਸ਼ਨ ਦੀ ਗੱਲ ਕਰੀਏ ਜੀ, ਸਭ ਤੋਂ ਟੌਪ ਇਸ਼ੂ ਹੈਗਾ ਇਸ ਟਾਈਮ ਕੈਨੇਡੀਅਨਸ ਦੇ ਮਨਾਂ ਦੇ ਵਿੱਚ, ਜਿਹੜੀ ਕਾਸਟ ਆਫ ਲਿਵਿੰਗ ਆਪਣੀ ਵਧੀ ਹੋਈ ਹੈ। ਕਾਸਟ ਆਫ ਲਿਵਿੰਗ ਦੇ ਵਿੱਚ ਬਹੁਤ ਵੱਡਾ ਹਿੱਸਾ ਹੈਗਾ ਹਾਊਸਿੰਗ ਅਨਅਫੋਰਡੇਬਿਲਿਟੀ। ਭਾਵੇਂ ਹੋਮ ਓਨਰਸ ਨੇ, ਜੇ ਹੋਮ ਓਨਰਸ ਨੇ ਤਾਂ ਉਹ ਆਪਣੇ ਮੌਰਗੇਜ ਰੇਟ ਨੂੰ ਲੈ ਕੇ ਇਸ ਟਾਈਮ ਪਰੇਸ਼ਾਨ ਨੇ, ਜੇ ਰੈਂਟਰਸ ਨੇ ਤਾਂ ਉਹ ਰੈਂਟਸ ਨੂੰ ਲੈ ਕੇ ਪਰੇਸ਼ਾਨ ਨੇ। ਹਾਊਸਿੰਗ ਅਫੋਰਡੇਬਿਲਿਟੀ ਇਹ ਪੋਸੀਬਿਲਿਟੀ ਹੈਗੀ ਆ ਕੈਨੇਡਾ 'ਚ ਕਿ ਨਹੀਂ? ਐਬਸੋਲੂਟਲੀ ਜੀ। ਦੇਖੋ ਜੀ, ਜਦੋਂ ਦੇ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਬਣਿਆ, ਜਿਹੜੀ ਮੌਰਗੇਜ ਪੇਮੈਂਟ ਡਬਲ ਹੋ ਗਈਆਂ, ਰੈਂਟ ਪੇਮੈਂਟ ਡਬਲ ਹੋ ਗਈ, ਜਿੰਨਾ ਤੁਸੀਂ ਡਾਊਨ ਪੇਮੈਂਟ ਕਲੈਕਟ ਕਰਦੇ ਸੀ ਉਹ ਡਬਲ ਹੋ ਗਏ। ਅੱਗੇ ਇਹ ਹੁੰਦਾ ਸੀ 25 ਸਾਲਾਂ ਦੇ ਵਿੱਚ ਤੁਸੀਂ ਆਪਦਾ ਘਰ ਪੇ ਆਫ ਕਰ ਸਕਦੇ ਹੋ ਬਿਕਾਜ਼ ਮੌਰਗੇਜ ਦੇ ਕਰਕੇ। ਹੁਣ ਜੇ ਤੁਸੀਂ ਉਹ ਹਿਸਾਬ ਕੱਢਦੇ ਹੋ, ਕਈ ਜਾਣੇ ਨੂੰ 25 ਸਾਲ ਲੱਗ ਜਾਣਗੇ ਜਸਟ ਟੂ ਡੂ ਦ ਡਾਊਨ ਪੇਮੈਂਟ। ਸੋ ਦੇਰ ਸੋ ਮੈਨੀ ਪੀਪਲ ਨਾ, ਹੁਣ ਬਹੁਤ ਲੋਕ ਇੱਦਾਂ ਵੀ ਜਿਹੜੇ ਹੈ ਨਾ ਹੋਮ ਓਨਰਸ਼ਿਪ ਦੀ ਡਰੀਮ ਵੀ ਹੁਣ ਛੱਡ ਕੇ ਕਹਿੰਦੇ ਵੀ ਸਭ ਤੋਂ ਘਰ ਨਹੀਂ ਅਫੋਰਡ ਕਰ ਹੋਣਾ, ਸਪੈਸ਼ਲੀ ਇਫ ਯੂ ਆਰ ਨਿਊ ਔਰ ਇਫ ਯੂ ਆਰ ਯੰਗ। ਐਂਡ ਮੈਨੀ ਕੈਨੇਡੀਅਨਸ ਐਂਡ ਆਈ ਨੋ, ਚਲੋ ਇੱਥੋਂ BC ਤੋਂ ਅਲਬਰਟਾ ਮੂਵ ਹੁੰਦੇ ਆ ਬਿਕਾਜ਼ ਦ ਹਾਊਸਿੰਗ ਇਜ਼ ਲਿਟਲ ਬਿਟ ਚੀਪਰ ਹੈ, ਤਾਂ ਉੱਥੋਂ ਦੇ ਹਿਸਾਬ ਦੇ ਨਾਲ ਉੱਥੇ ਵੀ ਮਹਿੰਗੇ ਹੋ ਗਏ, ਪਰ ਨਾਟ ਐਜ਼ ਮੱਚ ਐਜ਼ ਹੀਅਰ। ਸੋ ਇਹ ਜਿਹੜੀ ਪ੍ਰੋਬਲਮ ਪਈ ਹੈ ਜਸਟਿਨ ਟਰੂਡੋ ਨੇ, ਇਟਸ ਬਿਕਾਜ਼ ਆਫ ਦੀ ਇਨਫਲੇਸ਼ਨ। ਸੋ ਦੇਰਜ਼ ਅ ਫਿਊ ਥਿੰਗਸ ਹੈਪਨਿੰਗ ਹੀਅਰ। ਵਨ ਇਜ਼ ਦੀ ਇਨਫਲੇਸ਼ਨ, ਗਵਰਨਮੈਂਟ ਦੇ ਖਰਚੇ ਕਰਕੇ। they've spent so much money, ਇੰਨਾ ਜ਼ਿਆਦਾ ਪੈਸਾ ਜੋ ਕਰੋ ਇਕੋਨਮੀ ਦੇ ਵਿੱਚ ਪਾਤਾ with no production। ਸੋ ਉਹਦੇ ਕਰਕੇ the housing prices went up and everything went up। ਗਰੋਸਰੀਜ਼ ਵੀ ਮਹਿੰਗੀ ਹੋ ਗਈ, ਹਰ ਇੱਕ ਚੀਜ਼ ਮਹਿੰਗੀ ਹੋ ਗਈ। ਉਹਦੇ ਵਿੱਚ ਈਵਨ ਬੈਂਕ ਆਫ ਕੈਨੇਡਾ ਨੇ ਐਕਤੀ, ਹੁਣ ਫਿਰ ਵੀ ਕਹਿੰਦੇ ਜਦੋਂ ਉਹਨਾਂ ਨੇ ਐਕਤੀ ਰੇਟ ਨਹੀਂ ਵਧਾਈ ਕੱਲ੍ਹ, ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਵਾ ਵੀ ਜੇ ਗਵਰਨਮੈਂਟ ਕੰਟੀਨਿਊਜ਼ ਟੂ ਸਪੈਂਡ that will affect inflation। ਸੋ ਬੈਂਕ ਆਫ ਕੈਨੇਡਾ ਵੀ ਕਹਿ ਰਹੇ ਆ, ਫਾਰਮਰ ਫਾਈਨੈਂਸ ਮਿਨਿਸਟਰ, ਲਿਬਰਲ ਫਾਈਨੈਂਸ ਮਿਨਿਸਟਰ, ਉਹ ਵੀ ਕਹਿੰਦੇ ਵੀ ਗਵਰਨਮੈਂਟ ਦੇ ਜੇ ਖਰਚੇ ਕਰਕੇ ਇਹ ਇਨਫਲੇਸ਼ਨ ਵੱਧ ਰਿਹਾ ਵਾ। ਸੋ ਇਹ ਅਸੀਂ ਬਾਰ-ਬਾਰ ਜਸਟਿਨ ਟਰੂਡੋ ਨੂੰ ਕਹਿੰਦੇ ਹਾਂ ਵੀ ਤੁਸੀਂ ਆਪਦੇ ਜਿਹੜੇ ਆਪਦੇ ਖਰਚੇ ਆ ਕੰਟਰੋਲ ਕਰ ਲਓ ਬਿਕਾਜ਼ ਇਹ ਲੋਕਾਂ ਦੇ ਬੋਝ ਪੈ ਰਿਹਾ। ਜਸਟਿਨ ਟਰੂਡੋ ਤੇ ਗਵਰਨਮੈਂਟ ਇਹਨਾਂ ਨੇ ਉਦੋਂ ਕਿਹਾ ਸੀਗਾ, ਕਹਿੰਦੇ ਵੀ 2 ਸਾਲ ਪਹਿਲਾਂ ਕਹਿੰਦੇ ਵੀ ਰੇਟਸ ਘੱਟ ਰਹਿਣਗੇ, ਵੀ ਲੋਕਾਂ ਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਵੀ ਇਹ ਜਿਹੜਾ ਬੋਝ ਆ ਅਸੀਂ ਆਪ ਐਜ਼ ਏ ਗਵਰਨਮੈਂਟ ਮੈਨੇਜ ਕਰਾਂਗੇ। ਰੇਟਸ ਵਿਲ ਸਟੇ ਲੋ ਫॉर ਅ ਲੌਂਗ ਟਾਈਮ। ਹੋਇਆ ਕੀ ਆ, ਲੋਕਾਂ ਦੀ ਮੌਰਗੇਜ ਹੁਣ ਡਬਲ ਹੋ ਗਈਆਂ, ਪੇਮੈਂਟਾਂ ਡਬਲ ਹੋ ਗਈਆਂ। ਸੋ ਉਹ ਚਲੋ ਵੀ ਇਨਫੋਰਮੇਸ਼ਨ ਵੀ ਗਲਤ ਸੀ, ਪਰ ਉਹ ਜਿਹੜਾ ਬੋਝ ਆ ਉਹ ਲੋਕਾਂ 'ਤੇ ਪੈ ਗਿਆ। ਹੁਣ ਇਹ ਰਿਵਰਸ ਤਾਂ ਹੋਣੀ ਨਹੀਂ ਜੀ ਰੇਟਸ, ਕਿ ਹੋਣਗੇ? ਦੇ ਵਿਲ ਵਨਸ ਯੂ ਮੈਨੇਜ ਦ ਸਪੈਂਡਿੰਗ। ਇਹ ਜਸਟਿਨ ਟਰੂਡੋ ਦੀ ਗਵਰਨਮੈਂਟ ਨਹੀਂ ਮੈਨੇਜ ਕਰ ਸਕਦੇ। ਇਹ ਬਾਰ-ਬਾਰ ਫਿਰ ਉਹਨੇ ਹੀ ਖਰਚਾ ਕਰਨ ਲੱਗ ਜਾਂਦੇ ਨੇ। ਇਹਨਾਂ ਦੇ ਖਰਚੇ ਹੈ ਹੀ ਬਹੁਤ ਜ਼ਿਆਦਾ ਵਧਾਏ ਹੋਏ, ਉਹ ਮੈਨੇਜ ਕਰਨੇ ਪੈਣੇ ਆ। ਪਲੱਸ ਜਿਹੜੇ ਤੁਸੀਂ ਕਿਹੜੇ ਐਕਸਪੈਂਡੀਚਰ ਦੀ ਗੱਲ ਕਰ ਰਹੇ ਹੋ ਜੀ, ਕਿਹੜੇ ਖਰਚੇ ਵਧਾਏ ਹੋਏ ਨੇ? ਬਹੁਤ ਜ਼ਿਆਦਾ। ਦੇ ਆਰ ਸਪੈਂਡਿੰਗ ਓਵਰ 100 ਮਿਲੀਅਨ ਔਨ ਕੰਸਲਟੈਂਟਸ। ਇਹਨਾਂ ਨੇ ਇੱਕ ਐਪ ਸ਼ੁਰੂ ਕੀਤਾ ਸੀਗਾ ਜਿਹੜੇ 3-4 ਮਿਲੀਅਨ 'ਚ ਬਣ ਸਕਦਾ, $54 ਮਿਲੀਅਨ ਲਾਤਾ। ਇਹ ਹੋਰ ਇਹ ਜਿਹੇ ਬਹੁਤ ਜ਼ਿਆਦਾ ਐਕਸਪੈਂਡੀਚਰ। ਹੁਣ ਕਾਰਬਨ ਟੈਕਸ ਦੀ ਗੱਲ ਕਰਦੇ ਆ, ਉਹ ਕਾਰਬਨ ਟੈਕਸ ਦੇ ਨਾਲ ਐਵਰੀਥਿੰਗ ਵੀ ਡੂ ਉਹ ਮਹਿੰਗਾ ਹੋਈ ਜਾਂਦਾ। ਹੁਣ ਜੇ ਕਾਰਬਨ ਟੈਕਸ ਫਾਰਮਰ 'ਤੇ ਲਾਉਂਦੇ ਆ, ਉੱਥੋਂ ਖਰਚਾ ਵੱਧ ਗਿਆ। ਉਹੀ ਜਦੋਂ ਫੂਡ ਟਰੱਕ ਡਰਾਈਵਰ ਲੈ ਕੇ ਜਾਂਦੇ ਆ, ਉੱਥੇ ਕਾਰਬਨ ਟੈਕਸ ਖਰਚੇ ਵੱਧ ਗਿਆ। ਫਿਰ ਸਟੋਰ 'ਤੇ ਜਾ ਕੇ ਉੱਥੇ ਚੀਜ਼ ਮਹਿੰਗੀ। ਸੋ ਐਂਡ ਆਫ ਦ ਡੇ ਕੰਜ਼ਿਊਮਰ 'ਤੇ ਸਾਰਾ ਪੈਣਾ ਵਾ। ਦੈਟਸ ਆਲ ਕੰਟਰੀਬਿਊਟਸ ਇਨਫਲੇਸ਼ਨ ਤੋਂ। ਅਤੇ ਕਾਰਬਨ ਟੈਕਸ ਨੂੰ ਹੁਣ ਫੇਰ ਕਹਿੰਦੇ ਵੀ ਅਸੀਂ ਡਬਲ ਜਾਂ ਟ੍ਰਿਪਲ ਵੀ ਕਰ ਰਹੇ ਹਾਂ। ਸੋ ਉਹ ਹਰੇਕ ਲੈਵਲ 'ਤੇ
ਕਰੋ ਵੀ ਤੁਹਾਡੀ ਹਰ ਇੱਕ ਚੀਜ਼ ਮਹਿੰਗੀ ਹੋਈ ਜਾਂਦੀ ਸੋ ਕਾਰਬਨ ਟੈਕਸ ਤੇ ਕੰਜ਼ਰਵੇਟਿਵ ਪਾਰਟੀ ਦਾ ਕੀ ਸਟੈਂਡ ਹੈ? ਸਾਨੂੰ ਅਸੀਂ ਇਹ ਕਹਿ ਰਹੇ ਹਾਂ ਵੀ ਕੈਂਸਲ ਕਰੋ ਟੋਟਲੀ ਖਤ ਕਾਰਬਨ ਟੈਕਸ ਜਸਟਿਨ ਟਰੂਡੋ ਨੇ ਸ਼ੁਰੂ ਕੀਤਾ ਵਾ, ਪਰ ਜਿੰਨੇ ਵੀ ਇਨਵਾਇਰਮੈਂਟਲ ਟਾਰਗੇਟ ਇਹਨਾਂ ਨੇ ਆਪ ਰੱਖੇ ਸੀ, ਲਿਬਰਲ ਪਾਰਟੀ ਨੇ ਆਪ ਇਨਵਾਇਰਮੈਂਟਲ ਟਾਰਗੇਟ ਰੱਖੇ ਸੀਗੇ 8 ਸਾਲ ਪਹਿਲਾਂ, ਤੇ ਉਹਨਾਂ 'ਚੋਂ ਇੱਕ ਇਨਵਾਇਰਮੈਂਟ ਟਾਰਗੇਟ ਇਹਨਾਂ ਨੇ ਅਚੀਵ ਨਹੀਂ ਕੀਤਾ। ਸੋ ਜੇ ਉਹ ਕਾਰਬਨ ਟੈਕਸ ਕੁਛ ਨਹੀਂ ਅਚੀਵ ਕਰ ਰਿਹਾ, then why are we continuing to pay? ਇਹ ਲੋਕਾਂ ਨੂੰ ਪਨਿਸ਼ ਕਰ ਰਹੇ ਆ, ਇਹ ਲੋਕਾਂ ਨੂੰ ਪਨਿਸ਼ ਕਰਦੇ ਆ ਵੀ ਤੁਸੀਂ ਡਰਾਈਵ ਕਾਹਤੋਂ ਕਰਦੇ ਆ, ਡਰਾਈਵ ਕਰਕੇ ਕੰਮ ਤੇ ਜਾਂਦੇ ਆ, ਡਰਾਈਵ ਕਰਕੇ ਬੱਚੇ ਨੂੰ ਸਕੂਲ ਤੋਂ ਚੱਕਦੇ ਆ, ਜਾਂ ਤੁਸੀਂ ਕੋਈ ਐਕਟੀਵਿਟੀ ਤੇ ਜਾਂਦੇ ਆ। ਫਿਰ এনवायरमेंट ਨੂੰ ਹੋਰ ਕਿਵੇਂ ਬਚਾਇਆ ਜਾਊਗਾ? ਬਹੁਤ ਤੁਸੀਂ ਕੁਛ ਕਰ ਸਕਦੇ ਆ। ਤੁਸੀਂ এনवायरमेंट ਨੂੰ ਆਪਾਂ ਟੈਕਨੋਲੋਜੀ ਦੇ ਨਾਲ ਇਨਵੈਸਟ ਇਨ ਟੈਕਨੋਲੋਜੀ that will be better for the environment, ਇਨਵੈਸਟ ਇਨ ਗ੍ਰੀਨ ਪ੍ਰੋਜੈਕਟਸ, ਤੁਸੀਂ ਜਿਹੜਾ ਕਾਰਬਨ ਕੈਪਚਰ ਐਂਡ ਸਟੋਰੇਜ ਉਹਦੇ ਵਿੱਚ ਇਨਵੈਸਟ ਕਰੋ। ਤੁਸੀਂ ਬਹੁਤ ਕੁਛ ਕਰ ਸਕਦੇ ਆ ਰੈਦਰ ਦੈਨ ਲੋਕਾਂ ਤੇ ਪ੍ਰੈਸ਼ਰ ਪਾਓ। ਜਿਹੜੇ ਈਵਨ ਗਲੋਬਲੀ ਜਿਹੜੇ ਹਿਸਾਬ ਦੇ ਨਾਲ ਆਪਣੇ ਇੱਥੇ ਕੈਨੇਡਾ ਦੇ ਵਿੱਚ ਐਨਰਜੀ ਸੈਕਟਰ ਆਪਰੇਟ ਕਰ ਰਿਹਾ, ਵੀ ਆਰ ਐਟ ਅ ਵੈਰੀ ਗੁੱਡ ਹਾਈ ਸਟੈਂਡਰਡ। ਵੀ ਇਨਵਾਇਰਮੈਂਟਲ ਰੈਕਡ ਆਪਣਾ ਬਹੁਤ ਲੋ ਆ, ਆਰ ਓਵਰਆਲ ਫੁੱਟਪ੍ਰਿੰਟ, ਇਮਿਸ਼ਨਸ ਆਪਣੇ ਘੱਟ ਆ। ਸੋ ਜੇ ਆਪਾਂ ਦੂਜੀ ਕੰਟਰੀ ਨੂੰ ਹੈਲਪ ਕਰ ਸਕਦੇ ਹਾਂ, ਉਹਨਾਂ ਦੀ ਜਿਹੜੀ ਉਹਨਾਂ ਨੂੰ ਟੈਕਨੋਲੋਜੀ ਆਪਣੀ ਵਾਲੀ ਦੇ ਦਈਏ, ਉਹਨਾਂ ਦੀ ਇਨਵਾਇਰਮੈਂਟ ਜਿਹੜਾ ਫੁੱਟਪ੍ਰਿੰਟ ਘੱਟ ਸਕਦਾ, ਫਿਰ ਗਲੋਬਲੀ ਆਪਣੀ ਜਿਹੜੀ ਇਨਵਾਇਰਮੈਂਟ ਜਿਹੜੀ ਐਮਿਸ਼ਨਸ ਘੱਟ ਸਕਦੇ ਆ। ਬਿਕਾਜ਼ ਆਪਾਂ ਹੈ ਤਾਂ ਵਰਲਡ ਇੱਕ ਹੀ ਆ, ਰਾਈਟ? ਜਿਹੜੇ ਐਮਿਸ਼ਨਸ ਦੂਜੇ ਦੇਸ਼ ਦੇ ਵਿੱਚ ਚੱਲਦੇ ਉਹ ਆਪਾਂ ਨੂੰ ਸਾਰਿਆਂ ਨੂੰ ਅਫੈਕਟ ਕਰਦੇ ਆ। ਪਰ ਜਸਟਿਨ ਟਰੂਡੋ ਕੀ ਕਰਦਾ, ਆਪਣੇ ਜਿਹੜੇ 2% ਐਮਿਸ਼ਨਸ ਨੇ ਕੈਨੇਡਾ ਦੇ ਵਿੱਚ ਆਊਟ ਆਫ ਦ ਹੋਲ ਵਰਲਡ, ਬਾਰ-ਬਾਰ ਉਹਨੂੰ ਹੀ ਅਟੈਕ ਕਰੀ ਜਾਂਦੇ ਆ, ਆਪਣੀ ਇੰਡਸਟਰੀ ਨੂੰ ਅਟੈਕ ਕਰਦੇ ਆ। ਆਪਣੀ ਇੱਥੇ LNG ਹੋਵੇ ਜਾਂ ਆਪਣੇ ਓਇਲ ਸੈਂਡਸ ਹੋਣ, ਐਲਬਰਟਾ ਦੇ ਵਿੱਚ ਇੰਡਸਟਰੀ ਜਾਂ ਇੱਥੇ ਵੀ ਜਿਹੜੀ ਇੰਡਸਟਰੀ ਆ, ਬਾਰ-ਬਾਰ ਉਸ ਇੱਕ ਚੀਜ਼ ਨੂੰ ਅਟੈਕ ਕਰੀ ਜਾਂਦੇ, ਉਹਨੂੰ ਹੀ ਕਹਿੰਦੇ ਵੀ ਅਸੀਂ ਬੰਦ ਕਰਨੇ ਚਾਹੁੰਦੇ ਆ। ਜੇ ਆਪਾਂ ਇੱਥੇ ਬੰਦ ਕਰਾਂਗੇ, ਓਬਵੀਅਸਲੀ ਉਹ ਜਿਹੜਾ ਤੇਲ ਆ ਉਹ ਕਿਸੇ ਪਾਸੇ ਤਾਂ ਕੋਈ ਲਊਗਾ ਹੀ, ਔਰ ਇਰਾਨ ਤੋਂ ਲੈ ਲੈਣਗੇ, ਹੋਰ ਕੰਟਰੀਜ਼ ਤੋਂ ਲੈ ਲੈਣਗੇ, ਸਾਊਦੀ ਅਰੇਬੀਆ ਤੋਂ ਓਇਲ ਲੈ ਲੈਣਗੇ, ਰਸ਼ੀਆ ਤੋਂ ਲੈ ਲੈਣਗੇ। ਵਾਈ ਨਾਟ ਵੀ ਵਧੀਆ ਸਟੈਂਡਰਡ ਦੇ ਨਾਲ, ਹਿਊਮਨ ਰਾਈਟ ਸਟੈਂਡਰਡ ਆਪਣੇ ਇੱਥੇ ਵਧੀਆ ਵਾ, ਆਪਣੇ ਇਨਵਾਇਰਮੈਂਟਲ ਰੈਕਡ ਆ। ਕੈਨੇਡਾ ਵਿੱਚ ਆਪਾਂ ਇੱਥੇ ਬੈਟਰ ਇਨਵਾਇਰਮੈਂਟਲ ਸਟੈਂਡਰਡ 'ਤੇ ਆਪਾਂ ਇੱਥੇ ਪ੍ਰੋਡਿਊਸ ਕਰ ਸਕਦੇ ਹਾਂ। ਦੈਟ ਵਿਲ ਹੈਲਪ ਦੀ ਇਨਵਾਇਰਮੈਂਟ ਬਿਕਾਜ਼ ਆਪਣੇ ਰੈਕਡ ਇੱਥੇ ਗੁੱਡ ਆ, ਐਂਡ ਇਟਸ ਸੇਫਰ ਫॉर ਐਵਰੀਬਾਡੀ ਜੇ ਆਪਾਂ ਇੱਥੇ ਪ੍ਰੋਡਿਊਸ ਕਰਾਂਗੇ। ਗਰੋਸਰੀ ਚੇਨਸ ਦੀ ਆਪਾਂ ਗੱਲਬਾਤ ਕਰ ਰਹੇ ਸੀ ਜੀ। ਹੋਰ ਕੀ ਤਰੀਕਾ ਹੋ ਸਕਦਾ ਕੰਪੀਟੀਸ਼ਨ ਨੂੰ ਵਧਾਉਣ ਦਾ? ਇਹ ਇੱਕ ਤਰੀਕਾ ਹੋ ਸਕਦਾ। ਹੁਣ ਇਹ ਤਾਂ ਜਿਨ੍ਹਾਂ ਨੂੰ ਮੁਨਾਫਾ ਹੋ ਰਿਹਾ ਉਹਨਾਂ ਨੂੰ ਇਹ ਕਿਹਾ ਜਾਣਾ ਕਿ ਤੁਸੀਂ ਆਪਣਾ ਮੁਨਾਫਾ ਘਟਾਓ। ਲੱਗਦਾ ਤਾਂ ਹੈ ਨਹੀਂ ਵੀ ਇਹਦੇ 'ਚ ਕੋਈ ਗੱਲ ਬਣਦੀ ਹੈ। ਦੇਖੋ ਜੀ, ਦੇयर इज नो डाउट ਵੀ ਇਹ ਇਹਨਾਂ ਨੇ ਕਹਿ ਲਓ ਵੀ ਫੋਟੋ ਅਪ ਕਰਾਈ ਆ, ਵੀ ਆਪਦੇ ਅਨਾਊਂਸਮੈਂਟ ਕਰਨ ਦੇ ਹਿਸਾਬ ਦੇ ਨਾਲ। ਇਹ ਤਾਂ ਕਹਿੰਦੇ ਸੀ ਕਿ ਵੀ ਥੈਂਕਸਗਿਵਿੰਗ ਤੋਂ ਪਹਿਲਾਂ ਗਰੋਸਰੀ ਪ੍ਰਾਈਸਿਸ ਸਟੇਬਲਾਈਜ਼ ਹੋ ਜਾਣਗੀਆਂ, ਉਹ ਨਹੀਂ ਹੋਈਆਂ। ਹੁਣ ਅਮਰੀਕਨ ਨੇ ਥੈਂਕਸਗਿਵਿੰਗ ਵੀ ਆ ਰਹੀ ਆ, ਆਈ ਥਿੰਕ ਉਹ ਵੀ ਟਾਈਮ ਨਿਕਲ ਜਾਣਾ, ਨਹੀਂ ਹੋ ਰਹੀ। ਸੋ ਲਿਸਨ, ਦੇयर ਆਰ ਕੈਨੇਡਾ ਦੇ ਵਿੱਚ ਰੂਲਸ ਹੈਗੇ ਆ ਵੀ ਜਿਹਦੇ ਹੈ ਨਾ ਕੰਪੀਟੀਸ਼ਨ ਬਿਊਰੋ ਦੇ ਹਿਸਾਬ ਦੇ ਨਾਲ ਰੂਲਸ ਹੈਗੇ ਆ। ਉਹ ਓਬਵੀਅਸਲੀ ਉਹ ਰੂਲਸ ਦੇਖਣਾ ਚਾਹੀਦਾ, ਇਨਵੈਸਟੀਗੇਟ ਕਰਨ ਦੀ ਲੋੜ ਹੁੰਦੀ ਆ ਵੀ ਉਹ ਰੂਲਸ ਫੋਲੋ ਹੋ ਰਹੇ ਆ ਕਿ ਨਹੀਂ। ਪਰ ਉਸ ਤੋਂ ਇਲਾਵਾ ਜੇ ਆਪਾਂ ਦੇਖਦੇ ਹਾਂ ਵੀ ਇਹ ਤਾਂ ਹੁਣ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਕੈਨੇਡੀਅਨ ਕੰਪਨੀ ਪ੍ਰੋਫਿਟ ਨਹੀਂ ਬਣਾ ਸਕਦੀ, ਦੈਟਸ ਜਸਟ ਨਾਟ ਪੋਸੀਬਲ, ਨਹੀਂ ਤਾਂ ਦੈਨ ਦੇयर ਵਿਲ ਬੀ ਨੋ ਕੈਨੇਡੀਅਨ ਕੰਪਨੀਜ਼। ਪਰ ਇਹ ਜ਼ਰੂਰ ਹੋਣਾ ਚਾਹੀਦਾ ਵੀ ਓਕੇ ਵੀ ਗਵਰਨਮੈਂਟ ਦਾ ਇਸ ਚੀਜ਼ ਦੇ ਵਿੱਚ ਕੀ ਰੋਲ ਆ, ਗਵਰਨਮੈਂਟ ਇਹਦੇ ਵਿੱਚ ਕੀ ਕਰ ਸਕਦੀ ਆ। ਗਵਰਨਮੈਂਟ ਜੇ ਤੁਹਾਡੇ ਉਸ ਸੈਕਟਰ ਵਾਸਤੇ, ਇੰਡਸਟਰੀ ਨੂੰ ਕੋਈ ਖਰਚੇ ਜੇ ਘਟਾ ਸਕਦੇ ਆ ਬਿਕਾਜ਼ ਆਫ ਗਵਰਨਮੈਂਟ, ਕਹਿ ਲਓ ਰੈਗੂਲੇਸ਼ਨਸ ਕਰਕੇ, ਰੈਡ ਟੇਪ ਕਹਿ ਦਿੰਦੇ ਆ, ਜਾਂ ਗਵਰਨਮੈਂਟ ਟੈਕਸਿਸ ਕਰਕੇ, ਜੇ ਆਪਾਂ ਉਹ ਟੈਕਸਿਸ ਘਟਾ ਸਕਦੇ ਹਾਂ, ਰੈਗੂਲੇਸ਼ਨ ਘਟਾ ਸਕਦੇ ਹਾਂ, ਉਹ ਜਿਹੜੇ ਸੇਵਿੰਗਸ ਨੇ ਕੰਜ਼ਿਊਮਰ ਨੂੰ ਵੀ ਪੈਸ ਔਨ ਕਰ ਸਕਦੇ ਆ। ਬਟ ਉਹ ਜਿਹੜੇ ਖਰਚੇ ਆ, ਭਲਾਂ ਦੀ ਕਾਰਬਨ ਟੈਕਸ ਦੀ ਗੱਲ ਕਰਦੇ ਹਾਂ, ਔਰ ਅਦਰ ਜਿਵੇਂ ਸਪਲਾਈ ਚੇਨ ਦੀ ਇਸ਼ੂਜ਼ ਨੇ, ਉਹ ਨਹੀਂ ਹਾਲੇ ਵਰਕ ਕਰ ਰਹੇ। ਦੈਟਸ ਦ ਬਿਗੇਸਟ ਥਿੰਗ। ਅਤੇ ਅਸੀਂ ਇਹ ਕਹਿੰਦੇ ਸੀਗੇ ਵੀ ਰਾਈਟ ਅਵੇ ਜੇ ਕਾਰਬਨ ਟੈਕਸ ਅਸੀਂ ਘਟਾਵਾਂਗੇ, ਉਹਦੇ 'ਤੇ ਤੁਹਾਡੀ ਸਪਲਾਈ ਚੇਨ 'ਚ ਵੀ ਫਰਕ ਪਊਗਾ, ਅਤੇ ਈਵਨ ਜਿਹੜੀ ਤੁਹਾਡੀ ਐਨਰਜੀ ਕੰਸੰਪਸ਼ਨ ਆ, ਹੁਣ ਜਿਵੇਂ ਹਰੇਕ ਜਗ੍ਹਾ 'ਤੇ ਜਿੱਥੇ ਵੀ ਇਹ ਫੂਡ ਵਿਕਦਾ ਵਾ, ਆਲ ਦੀਜ਼ ਬਿਗ ਫੈਸਿਲਿਟੀਜ਼, ਉਹਨਾਂ ਦੇ ਐਨਰਜੀ ਕਾਸਟ ਬਹੁਤ ਜ਼ਿਆਦਾ ਵਧੇ ਹੋਏ ਆ। ਇਫ ਯੂ ਟਾਕ ਟੂ ਦੈਮ ਅਬਾਊਟ ਵੇਅਰ ਯੂਰ ਕਾਸਟਸ ਆਰ, ਉਹਨਾਂ ਨੂੰ ਤੁਹਾਨੂੰ ਦੱਸਦੇ ਹੋ ਵੀ ਸਾਡੇ ਜਿਹੜੇ ਟਰਾਂਸਪੋਰਟੇਸ਼ਨ ਖਰਚਾ ਵਧਿਆ ਹੋਇਆ, ਪਲੱਸ ਸਾਡੀ ਐਨਰਜੀ ਕਾਸਟ ਵੀ ਵਧੀ ਹੋਈ ਆ, ਐਂਡ ਦੈਨ ਆਫ ਕੋਰਸ ਉਹਨਾਂ ਦੀ ਜਿਹੜੇ ਲੇਬਰ ਦੀ ਕਾਸਟ ਵੀ ਵਧੀ ਹੋਈ ਆ। ਬਟ ਦੇਰ ਇਜ਼ ਅ ਕਪਲ ਆਫ ਥਿੰਗਸ ਵੀ ਜਿਹੜੀ ਫੈਡਰਲ ਗਵਰਨਮੈਂਟ ਕਰ ਸਕਦੀ ਆ, ਪਰ ਉਹ ਨਹੀਂ ਕਰ ਰਹੀ। ਉਹਦੇ ਵਟ ਦੇ ਆਰ ਡੂਇੰਗ ਇਜ਼ ਅਨਾਊਂਸਮੈਂਟਸ ਕਰ ਰਹੇ ਆ ਜਾਂ ਫੋਟੋ ਆਪਸ ਕਰ ਰਹੇ ਆ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ। ਇਮੀਗ੍ਰੇਸ਼ਨ ਬੈਕਲੌਗਸ ਦੀ ਗੱਲ ਕਰੀਏ ਜੀ, ਆਪਣੇ ਆਡੀਟਰ ਜਨਰਲ ਦੀ ਪਿੱਛੇ ਜਿਹੀ ਰਿਪੋਰਟ ਆਈ ਹੈ, ਕੁਛ ਦਿਨ ਪਹਿਲਾਂ ਹੀ ਰਿਪੋਰਟ ਆਈ ਹੈ ਨਾ, ਉਹਨਾਂ ਨੇ ਇਮੀਗ੍ਰੇਸ਼ਨ ਬੈਕਲੌਗਸ ਦਾ ਜ਼ਿਕਰ ਕੀਤਾ। 8 ਕੈਟੇਗਰੀਜ਼ ਨੇ ਜਿਹੜੀਆਂ ਪਰਮਾਨੈਂਟ ਰੈਜ਼ੀਡੈਂਸ ਕੈਟੇਗਰੀ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੇ ਵਿੱਚ ਬੈਕਲੌਗਸ ਚੱਲ ਰਹੇ ਆ। ਬੈਕਲੌਗਸ ਦਾ ਇਹ ਜਿਹੜਾ ਸਿਲਸਿਲਾ ਹੈ, ਇਹ ਅੱਜ ਦਾ ਨਹੀਂ ਹੈ, ਇਟਸ ਐਨ ਓਲਡ ਵਨ, ਬਹੁਤ ਦੇਰ ਤੋਂ ਬੈਕਲੌਗਸ ਚੱਲ ਰਿਹਾ। ਇਹਦਾ ਕੋਈ ਹੱਲ ਹੈ ਕੰਜ਼ਰਵੇਟਿਵ ਪਾਰਟੀ ਕੋਲ? ਦੇਖੋ ਜੀ, ਵੀ ਹੈਵ ਅਸੀਂ ਜਦੋਂ ਗਵਰਨਮੈਂਟ 'ਚ ਸੀਗੇ, ਅਸੀਂ ਜਿਹੜੇ ਬੈਕਲੌਗ ਆ ਆਲਮੋਸਟ ਬੈਲੈਂਸ ਕਰਾ ਲਿਆ ਸੀਗਾ। We had worked on the backlog and brought it down.
ਐਂਡ ਦੈਨ ਆਫਟਰ ਦੈਟ ਕੀ ਹੋ ਗਿਆ, ਇਹਨਾਂ ਨੇ ਹੁਣ ਜਸਟਿਨ ਟਰੂਡੋਜ਼ ਗਵਰਨਮੈਂਟ ਇਹ ਅਨਾਊਂਸਮੈਂਟ ਜਿਹੜੇ ਨੰਬਰ ਦੀ ਅਨਾਊਂਸਮੈਂਟ ਕਰਦੇ ਹੁੰਦੇ ਆ, ਅਨਾਊਂਸ ਕਾਫੀ ਜ਼ਿਆਦਾ ਕਰ ਦਿੰਦੇ ਆ, ਪਰ ਜਿਹੜੇ ਐਕਚੁਅਲੀ ਪ੍ਰੋਸੈਸਿੰਗ ਦੀ ਗੱਲ ਆ ਜਾਂ ਦੇਖਣਾ ਵੀ ਕੈਨੇਡਾ ਦੇ ਵਿੱਚ ਆਪਾਂ ਕਿੰਨੇ ਕੁ ਇਮੀਗਰੈਂਟ ਇੱਥੇ ਫੈਸਿਲਿਟੀਜ਼ ਨੇ, ਕਿੰਨੇ ਕੁ ਜਾਣੇ ਹਾਊਸਿੰਗ ਮਿਲ ਸਕਦੀ ਆ, ਕਿੰਨੇ ਕੁ ਜੌਬਸ ਨੇ, ਉਹ ਨਹੀਂ ਦੇਖ ਰਹੇ। ਸੋ ਆਈ ਥਿੰਕ ਵਾਟਸ ਵੈਰੀ ਇੰਪੋਰਟੈਂਟ ਵੀ ਆਪਾਂ ਉਸ ਚੀਜ਼ ਨੂੰ ਬੈਲੈਂਸ ਕਰਨ ਦੀ ਲੋੜ ਆ। ਸੋ 5 ਲੱਖ ਇਮੀਗ੍ਰੈਂਟਸ ਸਰਕਾਰ ਨੇ ਹੁਣ ਟਾਰਗੇਟ ਰੱਖਿਆ ਵੀ ਹਰ ਸਾਲ ਲਿਆਂਦੇ ਜਾਣੇ ਆ 2025 ਤੱਕ। ਇੰਨੇ ਇਮੀਗ੍ਰੈਂਟਸ ਨੂੰ ਕੰਟਰੀ ਦੇ ਵਿੱਚ ਲਿਆ ਕੇ ਉਹਨਾਂ ਵਾਸਤੇ ਇਨਫਰਾਸਟ੍ਰਕਚਰ ਹੈਗਾ ਆਪਣੇ ਕੋਲ, ਹਸਪੀਟਲਸ ਹੈਗੇ ਆ, ਇੰਨੇ ਸਕੂਲਸ ਮੇਰੇ ਹਿਸਾਬ ਨਾਲ ਜੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਉਸ ਨੂੰ ਦੱਸਣਗੇ ਵੀ ਨਹੀਂ ਹੈਗੇ। ਹਸਪੀਟਲ ਦੇ ਵਿੱਚ ਲਾਈਨ ਅਪ ਦੇਖ ਲਓ, ਹਾਊਸਿੰਗ ਦੀ ਪ੍ਰੋਬਲਮ ਦੇਖ ਲਓ, ਜੌਬਸ ਦੀ ਗੱਲ ਕਰਦੇ ਹਾਂ ਉੱਥੇ ਵੀ ਪ੍ਰੋਬਲਮ ਆ। ਸੋ ਯੂ ਕੁਡ ਸੀ ਵੀ ਇੰਫਰਾਸਟ੍ਰਕਚਰ ਪ੍ਰੋਪਰਲੀ ਨਹੀਂ ਬਣਿਆ ਹੋਇਆ। ਇਹਨਾਂ ਨੂੰ ਵਰਕ ਕਰਕੇ ਵੀ ਗੋਟ ਟੂ ਬਿਲਡ ਅਪ ਦੀ ਇੰਫਰਾਸਟ੍ਰਕਚਰ ਐਜ਼ ਵੈਲ। ਇੰਫਰਾਸਟ੍ਰਕਚਰਸ ਦੀ ਲੋੜ ਆ, ਉਸ ਦੇ ਨਾਲ ਉਨੇ ਇਮੀਗਰੈਂਟ ਦੀ ਲੋੜ ਆ ਜਿੰਨੇ ਆਪਾਂ ਇੱਥੇ ਕੈਨੇਡਾ ਦੇ ਵਿੱਚ, ਬਿਕਾਜ਼ ਉਹ ਆਪਾਂ ਐਕਚੁਅਲੀ ਕੀ ਹੈ ਨਾ, ਇੱਥੇ ਲੋਕਾਂ ਨੂੰ ਇੱਥੇ ਸੱਦ ਕੇ ਅਤੇ ਜਿਹੜੇ ਲੋਕ ਇੱਥੇ ਆਉਂਦੇ ਆ ਉਹਨਾਂ ਨੂੰ ਵੀ ਪ੍ਰੋਬਲਮ ਪੈਂਦੀ ਆ। ਤੁਸੀਂ ਘਟਾ ਦੋਗੇ ਜੀ ਇਹ ਟਾਰਗੇਟ? ਸਾਨੂੰ ਇਹ ਨਹੀਂ ਗਾ ਵੀ ਟਾਰਗੇਟ ਵਧਾਉਣਾ ਚਾਹੀਦਾ ਜਾਂ ਘਟਾਉਣਾ ਚਾਹੀਦਾ। ਅਸੀਂ ਇਹ ਕਹਿੰਦੇ ਹਾਂ ਵੀ ਉਹਨੇ ਇਮੀਗ੍ਰੇਸ਼ਨ ਵਧੀਆ ਤਰੀਕੇ ਨਾਲ ਮੈਨੇਜ ਕਰਨੇ ਚਾਹੀਦੇ ਆ, ਵੀ ਜਿੱਥੇ ਲੋਕਾਂ ਵਾਸਤੇ ਇੱਥੇ ਆ ਕੇ ਜੌਬਸ ਵੀ ਹੋਣ, ਘਰ ਵੀ ਹੋਣ, ਐਂਡ ਇੰਫਰਾਸਟ੍ਰਕਚਰ ਵੀ ਹੋਵੇ। ਯੂ ਹੈਵ ਟੂ ਮੈਨੇਜ ਦੈਟ। ਯੂ ਕੈਂਟ ਵੀ ਤੁਸੀਂ ਆਪਦੇ ਘਰ ਇੰਨੇ ਜਾਣੇ ਸੱਦ ਲਓ ਅਤੇ ਮਗਰੋਂ ਕਹਿ ਦਿਓ ਵੀ ਇੱਥੇ ਸੌਣ ਨੂੰ ਜਗ੍ਹਾ ਹੈ ਨਹੀਂ, ਇੱਥੇ ਤਾਂ ਖਾਣ ਨੂੰ ਕੁਛ ਹੈ ਨਹੀਂ ਗਾ। ਇਟਸ ਅ ਰਿਐਲਿਟੀ ਰਾਈਟ ਨਾਓ ਵੀ ਜਿੱਥੇ ਕੈਨੇਡਾ ਦੇ ਵਿੱਚ ਲੋਕ ਆਉਂਦੇ ਨੇ, ਇਮੀਗਰੈਂਟ ਹੁਣ ਇੱਥੇ ਆਉਂਦੇ ਆ, ਜਿਹੜੇ ਇੱਥੇ ਆ ਕੇ ਕਹਿੰਦੇ ਆ ਵੀ ਅਸੀਂ ਗਲਤੀ ਕਰ ਲਈ। ਪੀਪਲ ਆਰ ਸਟਾਰਟਿੰਗ ਟੂ ਰਿਗਰੈਟ ਇਟ, ਅਤੇ ਅੱਗੇ ਨਹੀਂ ਇੰਨਾ ਕਦੇ ਸੋਚਿਆ ਸੀਗਾ। ਠੀਕ ਆ, ਤੁਸੀਂ ਇਹ ਕਹਿ ਸਕਦੇ ਸੀ ਅੱਗੇ ਵੀ ਕੋਈ ਠੰਡ ਜ਼ਿਆਦਾ ਲੱਗਦੀ ਆ, ਪਰ ਯੂ ਸਟਿਲ ਫੈਲਟ ਵੀ ਇੱਥੇ ਕੈਨੇਡਾ ਵਿੱਚ ਆ ਕੇ ਸਾਨੂੰ ਫੈਮਿਲੀ ਨੂੰ ਫਾਇਦਾ। ਹੁਣ ਲੋਕ ਇੱਥੇ ਆਉਂਦੇ ਆ ਅਤੇ ਕਹਿੰਦੇ ਵੀ ਸਾਨੂੰ ਕੋਈ ਫਾਇਦਾ ਨਹੀਂ ਸੀ ਇੱਥੇ ਆਉਣ ਦੀ, ਬਿਕਾਜ਼ ਆਫ ਜਿਹੜੇ ਜਸਟਿਨ ਟਰੂਡੋ ਦੀ ਸਿਚੁਏਸ਼ਨ ਕੀਤਾ ਵੀ ਜੌਬਸ ਦੀ ਸਿਚੁਏਸ਼ਨ ਮਾੜੀ ਆ, ਹਾਊਸਿੰਗ ਦੀ ਪ੍ਰੋਬਲਮ ਆ, ਕ੍ਰਾਈਮ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ। ਹੁਣ ਦੈਟ ਇਜ਼ ਆਲ ਕਾਜ਼ਿੰਗ ਲੋਕ ਹੁਣ ਸੋਚਣ ਲੱਗ ਗਏ ਵੀ ਅਸੀਂ ਜਾਂ ਤਾਂ ਹੋਰ ਕੋਈ ਕੰਟਰੀ ਚਲੇ ਜਾਂਦੇ ਜਾਂ ਅਸੀਂ ਬੈਕ ਚਲੇ ਜਾਈਏ। ਇਹ ਨੈਰੇਟਿਵ ਨੂੰ ਚੇਂਜ ਕਰ ਦੂਗੀ ਜੇ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ? ਐਬਸੋਲੂਟਲੀ ਜੀ, ਵੀ ਆਰ ਗੋਇੰ ਟੂ ਵਰਕ ਔਨ ਅ ਨੰਬਰ ਆਫ ਥਿੰਗਸ। ਜਿਹੜੀ ਕ੍ਰਾਈਮ ਦੀ ਗੱਲ ਆ, ਕ੍ਰਾਈਮ ਐਂਡ ਡਰੱਗਸ ਰਾਈਟ ਨਾਓ, ਐਂਡ ਆਈ ਨੋ ਇੱਥੇ BC ਦੇ ਵਿੱਚ ਤੁਹਾਨੂੰ ਪਤਾ ਹੀ ਆ, ਬਟ ਰਾਈਟ ਅਕ੍ਰੋਸ ਦ ਕੰਟਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਆ, ਗਵਰਨਮੈਂਟ ਦੀ ਕੀ ਸੋਲੂਸ਼ਨ ਆ? ਡਰੱਗਸ ਹੋਰ ਦੇ ਰਹੇ ਆ, ਦੇ ਗਿਵਿੰਗ ਟੈਕਸ ਪੇਅਰ ਫੰਡਡ ਡਰੱਗਸ ਟੂ ਦੋਜ਼ ਜਿਹਨਾਂ ਨੂੰ ਅਸੀਂ ਕਹਿੰਦੇ ਵੀ ਟਰੀਟਮੈਂਟ ਸੈਂਟਰ ਮਿਲਣੇ ਚਾਹੀਦੇ ਆ। ਲੋਕਾਂ ਨੂੰ ਹੈਲਪ ਕਰੋ, ਸਪੋਰਟ ਕਰੋ, ਵੀ ਉਹਨਾਂ ਦੇ ਨਸ਼ੇ ਛਡਾਉਣੇ ਚਾਹੀਦੇ, ਨਾ ਕਿ ਉਹਨਾਂ ਨੂੰ ਹੋਰ ਦੇਣੇ ਚਾਹੀਦੇ ਆ। ਜਿਹੜੇ ਜਸਟਿਨ ਟਰੂਡੋ ਅਤੇ ਲਿਬਰਲ ਪਾਰਟੀ ਨੇ ਇਹਨਾਂ ਨੇ ਲਾਜ਼ ਇਹੋ ਜਿਹੇ ਲਿਆਂਦੇ ਸੀਗੇ, ਬਿੱਲ ਪਾਸ ਕੀਤੇ ਆ ਵੀ ਜਿਹੜੇ ਬੇਲ ਮਿਲਣੀ ਸੌਖੀ ਕਰਦੇ ਸੀ, ਉਹ ਬੇਲ ਹੁਣ ਸੌਖੀ ਮਿਲਣੀ ਕਰਕੇ ਲੋਕ ਬਾਰ-ਬਾਰ ਅਰੈਸਟ ਹੋ ਰਹੇ ਨੇ। ਅਰੈਸਟ ਹੋ ਕੇ ਬੇਲ ਮਿਲ ਜਾਂਦੀ ਆ, ਕ੍ਰਾਈਮ ਫਿਰ ਕਰਕੇ ਫਿਰ ਅਰੈਸਟ ਕਰਨੇ ਪੈਂਦੇ। ਪੁਲਿਸ ਆਫਿਸਰ ਨੂੰ ਪੁੱਛ ਲਓ ਵੀ ਤੁਸੀਂ ਸੇਮ ਲੋਕਾਂ ਨੂੰ ਕਿੰਨੀ ਵਾਰੀ ਤੁਸੀਂ ਬਾਰ-ਬਾਰ ਅਰੈਸਟ ਕਰਦੇ ਹੋ। ਸੋ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਸਪੈਸ਼ਲੀ ਸੀਰੀਅਸ ਅਫੈਂਡਰਸ ਆ, ਵਾਇਲੈਂਟ ਅਫੈਂਡਰ ਆ, ਵੀ ਉਹਨਾਂ ਨੂੰ ਜੇਲ੍ਹ ਮਿਲਣੀ ਚਾਹੀਦੀ ਆ, ਬੇਲ ਨਹੀਂ ਮਿਲਣੀ ਚਾਹੀਦੀ। ਇਸ ਦੇ ਨਾਲ ਕ੍ਰਾਈਮ ਦੀ ਬਹੁਤ ਫਰਕ ਪੈ ਜੂ। ਇਨਫਲੇਸ਼ਨ ਦੀ ਗੱਲ ਕਰਦੇ ਹਾਂ, ਜੇ ਤਾਂ ਤੁਸੀਂ ਆਪਦੇ ਸਪੈਂਡਿੰਗ ਮੈਨੇਜ ਕਰ ਸਕਦੇ ਹਾਂ, ਐਂਡ ਵੀ ਵਿਲ। ਪੀਅਰ ਪੋਲੀਅਮ ਨੇ ਸੈਡ ਇਟ ਵੈਰੀ ਕਲੀਅਰਲੀ ਵੀ ਅਸੀਂ ਜਿਹੜੇ ਸਪੈਂਡਿੰਗ ਮੈਨੇਜ ਕਰਾਂਗੇ ਗਵਰਨਮੈਂਟ ਦੇ, ਐਂਡ ਦੈਟ ਵਿਲ ਹੈਲਪ ਦੀ ਇਨਫਲੇਸ਼ਨ। ਕਾਰਬਨ ਟੈਕਸ ਬੰਦ ਕਰ ਦਾਂਗੇ, ਦੈਟ ਵਿਲ ਹੈਲਪ। ਐਂਡ ਜਿਹੜੀ ਹਾਊਸਿੰਗ ਦੀ ਗੱਲ ਆ, ਇਟਸ ਅ ਸਪਲਾਈ ਪ੍ਰੋਬਲਮ। ਆਪਣੇ ਕੋਲ ਲੈਂਡ ਇੰਨੀ ਜ਼ਿਆਦਾ ਆ, ਜੇ ਆਪਣੇ ਕੋਲ ਲੈਂਡ ਇੰਨੀ ਆ, ਫਿਰ ਆਪਣੀ ਸਪਲਾਈ ਇੰਨੀ ਘੱਟ ਕਾਹਤੋਂ ਆ? ਇਟਸ ਬਿਕਾਜ਼ ਵਟ ਵੀ ਕਾਲ ਇਜ਼ ਗੇਟ ਕੀਪਰਸ। ਜਿਹੜੇ ਪਰਮਿਟ ਲੈਣਾ, ਪਰਮਿਟ ਡਿਵੈਲਪ ਕਰਨਾ, ਇਟਸ ਟੇਕਿੰਗ ਸੋ ਮਚ ਟਾਈਮ ਐਂਡ ਮਨੀ। ਇੱਥੇ BC ਦੇ ਵਿੱਚ ਸਟੱਡੀ ਹੋਈ ਸੀਗੀ ਵੀ ਜਦੋਂ ਇਟ ਟੇਕਸ ਆਲਮੋਸਟ $1 million ਆਫ ਕਾਸਟ ਇੱਕ ਘਰ ਹਰੇ ਸ਼ੁਰੂ ਹੋਣ ਤੋਂ ਪਹਿਲਾਂ ਹੀ। ਸੋ ਜਸਟ ਇਨ ਦ ਰੈਡ ਟੇਪ ਰੈਗੂਲੇਸ਼ਨਸ, ਕੋਈ ਹੱਲੇ ਕੋਈ ਮੇਖ ਨਹੀਂ ਲੱਗੀ, ਕੋਈ ਫੱਟਾ ਨਹੀਂ ਲੱਗਿਆ, ਘਰ ਤੋਂ ਪਹਿਲਾਂ $1 million ਲੱਗ ਜਾਂਦਾ ਇੱਕ ਲੋਟ ਪਿੱਛੇ। ਸੋ ਉਹ ਜਿਹੜਾ ਕਹਿ ਲਓ ਵੀ ਉਹ ਜਿਹੜੇ ਖਰਚੇ ਉਹ ਘਟਾਉਣੇ ਪੈਣੇ ਆ। ਐਂਡ ਪੀਅਰ ਹੈਜ਼ ਸੈਡ ਵੀ ਅਸੀਂ ਮਿਊਨਿਸਪੈਲਿਟੀਜ਼ ਨੂੰ ਇਹ ਕਹਾਂਗੇ ਵੀ ਜੇ ਤੁਸੀਂ ਐਵਰੀ ਈਅਰ 15% ਆਪਦੇ ਕੰਸਟਰਕਸ਼ਨ ਵਧਾਵੋਗੇ, ਪਰਮਿਟਸ ਵਧਾਵੋਗੇ, ਅਸੀਂ ਤੁਹਾਡੇ ਜਿਹੜੇ ਫੈਡਰਲ ਫੰਡਿੰਗ ਦੇਵਾਂਗੇ। ਜੇ ਤੁਸੀਂ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਫੈਡਰਲ ਫੰਡਿੰਗ ਘਟਾ ਦਾਂਗੇ। ਜੇ ਤੁਸੀਂ ਵੱਧ ਕਰੋਗੇ, ਉਹ ਅਸੀਂ ਤੁਹਾਨੂੰ ਵੱਧ ਵੀ ਦੇਵਾਂਗੇ। ਹੈਲਥ ਕੇਅਰ ਕ੍ਰਾਈਸਿਸ ਦੀ ਗੱਲ ਕਰੀਏ ਜੀ, ਆਈ ਨੋ ਇਟ ਇਜ਼ ਪ੍ਰੋਵਿੰਸ਼ੀਅਲ ਜੂਰਿਸਡਿਕਸ਼ਨ, ਹੈਲਥ ਕੇਅਰ ਪ੍ਰੋਵਿੰਸ ਦੇ ਅੰਡਰ ਆਉਂਦਾ, ਬਟ ਫੈਡਰਲ ਸਰਕਾਰ ਦਾ ਬਹੁਤ ਵੱਡਾ ਰੋਲ ਹੁੰਦਾ ਇਹਦੇ ਵਿੱਚ। ਹੁਣ ਫੈਡਰਲ ਗਵਰਨਮੈਂਟ ਨੇ ਡੀਲਸ ਵੀ ਕੀਤੀਆਂ ਨੇ, ਬਾਇਲੈਟਰਲ ਕੰਟਰੈਕਟਸ ਹੋਏ ਨੇ ਜਿਹੜੇ ਹਰ ਸੂਬੇ ਦੇ ਨਾਲ ਸਰਕਾਰ ਦੇ ਹੋਏ ਨੇ, ਉਹਦਾ ਕੋਈ ਬਿਲੀਅਨਸ ਆਫ ਡਾਲਰਸ ਦਿੱਤੇ ਜਾ ਰਹੇ, ਉਹਦੇ ਨਾਲ ਕੋਈ ਹੱਲ ਹੋਊਗਾ ਹੈਲਥ ਕੇਅਰ ਕ੍ਰਾਈਸਿਸ ਦਾ? ਦੇਖੋ ਜੀ, ਅਸੀਂ ਇੱਕ ਤੱਕ ਕਮੈਂਟ ਕਰਦੇ ਹਾਂ ਵੀ ਅਸੀਂ ਜਿਹੜੀ ਹੈਲਥ ਕੇਅਰ ਫੰਡਿੰਗ ਆ ਉਹ ਅਸੀਂ ਕੰਟੀਨਿਊ ਕਰਾਂਗੇ, ਓਬਵੀਅਸਲੀ ਵੀ ਵਿਲ ਕੰਟੀਨਿਊ ਦੈਟ। ਬਟ ਇਹਦੇ ਵਿੱਚ ਇਹ ਵੀ ਆ ਵੀ ਜੇ ਤਾਂ ਗਵਰਨਮੈਂਟ ਕੋਲ ਪੈਸੇ ਹੋਰ ਹੋ ਸਕਦੇ, ਜੇ ਹੁੰਦੇ, ਜੇ ਹੋਰ ਕਿਸੇ ਪਾਸੇ ਨਾ ਖਰਚਦੇ, ਜਿੱਥੇ ਖਰਚਣੇ ਚਾਹੀਦੇ ਉੱਥੇ ਗਵਰਨਮੈਂਟ ਇਹ ਖਰਚ ਨਹੀਂ ਕਰ ਰਹੀ, ਅਤੇ ਜਿੱਥੇ ਚਾਹੀਦੇ ਫੰਡਿੰਗ ਹੋਰ ਕਰਨ ਦੀ ਲੋੜ ਆ, ਉੱਥੇ ਫਿਰ ਜਾਨੂੰ ਕਹਿੰਦੇ ਪੈਸੇ ਮੁੱਕ ਗਏ।
ਸੋ ਇਫ ਯੂ ਕੈਨ ਆਪਦੀ ਪ੍ਰਾਇੋਰਟੀ ਸਟ੍ਰੇਟ ਰੱਖੀਏ, ਅਤੇ ਜੇ ਆਪਾਂ ਨੂੰ ਲੋੜ ਆ ਅਤੇ ਜਿਹਦੇ ਕੋਲ ਗਵਰਨਮੈਂਟ ਕੋਲ ਪੈਸੇ ਹੋਰ ਵੀ ਹੋ ਸਕਦੇ ਆ, ਫਿਰ ਆਪਾਂ ਹੋਰ ਵੀ ਫੰਡ ਕਰ ਸਕਦੇ ਹਾਂ। ਪਰ ਇਹ ਗਵਰਨਮੈਂਟ ਨੇ ਹੋਰ ਆਸੇ ਪਾਸੇ ਪੈਸੇ ਬਹੁਤ ਜ਼ਿਆਦਾ ਖਰਚਦੇ ਆ, ਪਰ ਜਿੱਥੇ ਲੋੜ ਉੱਥੇ ਨਹੀਂ ਕਰ ਰਹੇ। ਐਂਡ ਇਟਸ ਕਾਜ਼ਿੰਗ ਅ ਰੀਅਲ ਪ੍ਰੋਬਲਮ ਇੱਥੇ ਜਿਹੜੇ ਆਪਣੇ ਹੈਲਥ ਕੇਅਰ ਸਿਸਟਮ ਦੇ ਵਿੱਚ, ਐਮਰਜੈਂਸੀਜ਼ ਦੇ ਵਿੱਚ, ਜਿੱਥੇ ਐਮਰਜੈਂਸੀ ਰੂਮਸ ਨੂੰ ਜਾਣਾ ਪਵੇ, ਕਈ ਘੰਟੇ ਵੇਟ ਕਰਨੀ ਪੈਂਦੀ ਆ। ਇਟਸ ਕਾਜ਼ਿੰਗ ਅ ਰੀਅਲ ਪ੍ਰੋਬਲਮ। ਉੱਤੋਂ ਦੀ ਜਿਹੜੀ ਗੱਲ ਇਹ ਆ ਵੀ ਇੱਥੇ ਬਹੁਤ ਨਰਸਿਸ ਅਤੇ ਡਾਕਟਰ ਵੀ ਆਏ ਹੋਏ ਆ ਵੀ ਜਿਹੜੇ ਹੁਣ ਅੱਜ ਪ੍ਰੈਕਟਿਸ ਕਰ ਸਕਦੇ ਆ, ਪਰ ਉਹਨਾਂ ਨੂੰ ਕੁਆਲੀਫਿਕੇਸ਼ਨ ਨਹੀਂ ਮਿਲ ਰਹੀ। ਕੁਆਲੀਫਿਕੇਸ਼ਨਸ ਫੁੱਲੀ ਹੋਰ ਕੰਟਰੀ ਦੇ ਵਿੱਚ ਉਹ ਪ੍ਰੋਪਰਲੀ ਵਧੀਆ ਡਾਕਟਰ ਸੀ ਜਾਂ ਨਰਸਿਸ ਸੀ, ਪਰ ਇੱਥੇ ਕੈਨੇਡਾ ਵਿੱਚ ਆ ਕੇ ਉਹਨਾਂ ਨੂੰ ਜਿਹੜੀ ਇਕੁਇਵਲੈਂਸੀ ਨਹੀਂ ਮਿਲ ਰਹੀ। What we are saying is we ਕੁਛ ਮਹੀਨਿਆਂ ਦੇ ਵਿੱਚ ਜਦੋਂ ਤੁਸੀਂ ਇੱਥੇ ਆਵੋਗੇ ਅੰਡਰ ਅ ਪੀਅਰ ਪੋਲੀਐਵ ਗਵਰਨਮੈਂਟ, ਤੁਹਾਨੂੰ ਤੁਸੀਂ ਟੈਸਟ ਲਿਖੋਗੇ, ਐਜ਼ ਲੌਂਗ ਐਜ਼ ਯੂ ਆਰ ਕੁਆਲੀਫਾਈਡ, ਅਸੀਂ ਕੁਛ ਮਹੀਨੇ ਦੇ ਵਿੱਚ ਤੁਹਾਨੂੰ ਅਕ੍ਰੈਡੀਟੇਸ਼ਨ ਮਿਲ ਜਾਊ। ਐਂਡ ਦੈਟ ਵਿਲ ਹੈਲਪ। ਐਂਡ ਤੁਸੀਂ ਜਿੱਥੇ ਮਰਜ਼ੀ ਕੈਨੇਡਾ ਦੇ ਵਿੱਚ ਕੰਮ ਕਰ ਸਕਦੇ ਹੋ। ਸੋ ਜਿੱਥੇ ਵੀ ਡਿਲੇਜ਼ ਨੇ ਹੋਸਪਿਟਲਸ ਦੇ ਵਿੱਚ, ਡਾਕਟਰਸ ਦੀ ਸ਼ੋਰਟੇਜ ਆ, ਨਰਸਿਸ ਦੀ ਸ਼ੋਰਟੇਜ ਆ, ਜਿਹੜੇ ਡਾਕਟਰ ਇੱਥੇ ਅੱਜ ਪਹੁੰਚੇ ਹੋਏ ਆ ਉਹਨਾਂ ਨੂੰ ਹੀ ਆਪਾਂ ਕੰਮ ਕਰਨ ਲਾ ਦਈਏ, ਬਹੁਤ ਜ਼ਿਆਦਾ ਇਫੈਕਟ ਪੈ ਸਕਦਾ। ਤੇ ਮੁਪਲ ਜੀ, ਪੋਲਸ ਤਾਂ ਤੁਹਾਡੀ ਪਾਰਟੀ ਵਾਸਤੇ ਕਾਫੀ ਪੋਜ਼ਿਟਿਵ ਆ ਰਹੀਆਂ। ਹਾਂਜੀ, ਬਿਲੀਵ ਕਰਦੇ ਹੋ ਪੋਲਸ 'ਚ? ਨਹੀਂ, ਪੋਲਸ ਦੇ ਵਿੱਚ ਇਹ ਹੁੰਦਾ ਵੀ ਕਦੇ ਪੋਲਸ ਵੱਧ ਗਏ, ਕਦੇ ਘੱਟ ਗਏ, ਪਰ ਐਟਲੀਸਟ ਇਟ ਸ਼ੋਜ਼ ਵੀ ਡਾਇਰੈਕਸ਼ਨ ਸਹੀ ਆ। ਡਾਇਰੈਕਸ਼ਨ ਪੀਅਰ ਪੋਲੀਐਵ ਅਤੇ ਸਾਡੀ ਪਾਰਟੀ ਦਾ ਸਹੀ ਆ, ਪਰ ਇੱਕ ਇਹ ਵੀ ਕਹਿ ਸਕਦੇ ਹਾਂ ਵੀ ਨੋ ਡਾਊਟ ਅਬਾਊਟ ਇਟ, ਡਾਇਰੈਕਸ਼ਨ ਜਿਹੜੀ ਗਵਰਨਮੈਂਟ ਦਾ ਅਤੇ ਜਸਟਿਨ ਟਰੂਡੋ ਦਾ ਉਹ ਨੈਗੇਟਿਵ ਜਾ ਰਿਹਾ। ਐਂਡ ਦੈਟ ਇਜ਼ ਮੇਕਿੰਗ ਅ ਬਿਗ ਡਿਫਰੈਂਸ। ਜੇ ਤੁਸੀਂ ਕਾਫੀ ਗੱਲ ਕਰਦੇ ਹਾਂ, ਪੀਪਲ ਆਰ ਵੈਰੀ ਫਰਸਟ੍ਰੇਟਡ। ਦਿਸ ਇਨਫਲੇਸ਼ਨ, ਇਹ ਜਿਹੜਾ ਖਰਚਾ ਵਾ, ਕ੍ਰਾਈਮ ਦੀ ਪ੍ਰੋਬਲਮ ਆ, ਡਰੱਗਸ ਦੀ ਪ੍ਰੋਬਲਮ ਆ, ਇਟ ਇਜ਼ ਬਿਕਾਜ਼ ਆਫ ਦ ਗਵਰਨਮੈਂਟ। ਐਂਡ ਉਹ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਸ ਜਿਹੜੀ ਗਵਰਨਮੈਂਟ ਦੀ ਪੋਲਿਸੀਜ਼ ਨੇ, ਇਟਸ ਹਰਟਿੰਗ ਆਰ ਕੰਟਰੀ, ਅਤੇ ਉਹ ਕੰਟਰੀ ਉਹ ਨਹੀਂ ਰਹੀ। ਉਸੇ ਨਾਲ ਜਗਮੀਤ ਸਿੰਘ ਬਾਰ-ਬਾਰ ਜਸਟਿਨ ਟਰੂਡੋ ਨੂੰ ਸਪੋਰਟ ਕਰਦੇ ਆ, ਹਰੇਕ ਵੋਟ ਦੇ ਵਿੱਚ ਉਹਨਾਂ ਦੇ ਨਾਲ ਵੋਟ ਪਾਉਂਦੇ ਆ। ਸੋ ਆਈ ਥਿੰਕ ਉਹ ਵੀ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੀ ਗੇਮ ਆ ਵੀ ਆਪਸ ਵਿੱਚ ਇਹ ਆਪਦੀ ਪਾਵਰ ਵਾਸਤੇ ਕਰ ਰਹੇ ਨੇ, ਅਤੇ ਜੇ ਪ੍ਰੋਪਰਲੀ ਕੰਟਰੀ ਦੇ ਹਿਸਾਬ ਨਾਲ ਸੋਚਣ, ਕਈ ਬਿਲਸ ਇਹੋ ਜਿਹੇ ਵੀ ਪਾਸ ਨਹੀਂ ਹੋਣੇ ਚਾਹੀਦੇ ਜਾਂ ਟੈਕਸ ਨਹੀਂ ਵਧਾਉਣਾ ਚਾਹੀਦਾ, ਪਰ ਅਨਫੋਰਚੂਨੇਟਲੀ ਇਹ ਜਸਟਿਨ ਟਰੂਡੋ ਅਤੇ ਜਗਮੀਤ ਸਿੰਘ ਰਲ ਕੇ ਆਪਦੀ ਦੇਖੋ ਵੀ ਪੋਜੀਸ਼ਨ ਨਹੀਂ ਸਪੋਰਟ ਕਰ ਰਹੇ ਆ। ਐਂਡ ਦੇਖਾਂਗੇ ਜਦੋਂ ਵੈਨਐਵਰ ਦ ਇਲੈਕਸ਼ਨ ਡਜ਼ ਕਮ, ਫਿਰ ਲੋਕ ਡਿਸਾਈਡ ਕਰ ਸਕਦੇ ਆ। ਅਖੀਰ 'ਚ ਕੀ ਕਹਿਣਾ ਚਾਹੋਗੇ ਜੀ? ਇਹੀ ਕਹੂੰਗਾ ਜੀ ਵੀ ਨੋ ਇਟਸ ਅ ਡਿਫਿਕਲਟ ਟਾਈਮ। ਈਵਨ ਹੁਣ ਪਿਛਲੇ ਮਹੀਨੇ ਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਫੂਡ ਬੈਂਕ 'ਤੇ ਗਏ ਆ ਇਨ ਕੈਨੇਡੀਅਨ ਹਿਸਟਰੀ। 2 ਮਿਲੀਅਨ ਲੋਕ ਇੱਕ ਮਹੀਨੇ ਦੇ ਵਿੱਚ ਫੂਡ ਬੈਂਕ ਗਏ ਆ। ਕਦੇ ਸੋਚਿਆ ਨਹੀਂ ਸੀ ਇਹ ਨਾ। ਇਨਫੈਕਟ ਮੇਰੇ ਨਾਲ ਨਾ ਕੱਲ੍ਹ ਗੁਰੂ ਨਾਨਕ ਫੂਡ ਬੈਂਕ ਤੋਂ ਨੀਰਜ ਆਲੂਵਾਲੀਆ ਜੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਸੀ। ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ। ਹਾਂਜੀ, ਉਹਨਾਂ ਨੇ ਨਾ ਇੱਕ ਬਹੁਤ ਡਿਫਰੈਂਟ ਇਹਦਾ ਪਰਸਪੈਕਟਿਵ ਦੱਸਿਆ ਜੀ। ਉਹ ਕਹਿੰਦੇ ਕਿ ਥ੍ਰੈਸ਼ਹੋਲਡ ਇਨਕਮ ਰੱਖੀ ਹੋਈ ਆ ਫੂਡ ਬੈਂਕ BC ਵੱਲੋਂ। ਉਹ ਥ੍ਰੈਸ਼ਹੋਲਡ ਇਨਕਮ ਤੋਂ ਜੇ ਇਨਕਮ ਕਿਸੇ ਦੀ $50 $65 ਵੀ ਵੱਧ ਜਾਵੇ, ਉਹਨੂੰ ਫੂਡ ਬੈਂਕ 'ਤੇ ਸਰਵਿਸਿਜ਼ ਨਹੀਂ ਦਿੱਤੀਆਂ ਜਾ ਸਕਦੀਆਂ। ਸੋ 2 ਮਿਲੀਅਨ ਇਜ਼ ਦ ਨੰਬਰ ਜਿਹੜਾ ਕਿ ਐਕਸੈਸ ਕਰ ਸਕਦੇ ਆ ਫੂਡ ਬੈਂਕ ਨੂੰ, ਜਿਹੜੇ ਲੋਕ ਐਕਸੈਸ ਕਰ ਹੀ ਨਹੀਂ ਸਕਦੇ, ਪਰ ਫਿਰ ਵੀ ਲੋੜ ਆ। ਐਂਡ ਯੂ ਵੁਡਨਟ ਬਿਲੀਵ ਇਟ, ਦਿਸ ਇਜ਼ ਸ਼ੌਕਿੰਗ। ਹੋਮਲੈਸ ਲੋਕ, ਕਿਉਂਕਿ ਉਹਨਾਂ ਕੋਲ ਕੋਈ ਪਰਮਾਨੈਂਟ ਰੈਜ਼ੀਡੈਂਸੀ, ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈ ਵੀ ਉਹ ਕਿੱਥੇ ਰਹਿੰਦੇ ਆ, ਇਸ ਕਰਕੇ ਉਹ ਫੂਡ ਬੈਂਕ ਜਾ ਨਹੀਂ ਸਕਦੇ। ਸੋ ਜਿਹੜਾ ਉਹ 2 ਮਿਲੀਅਨ ਲੋਕ ਜਿਹੜੇ ਫੂਡ ਬੈਂਕਸ ਐਕਸੈਸ ਕਰ ਰਹੇ ਆ, ਉਹਨਾਂ ਤੋਂ ਇਲਾਵਾ ਹੰਡਰਡਸ ਐਂਡ ਥਾਊਜ਼ੈਂਡਸ ਆਫ ਕੈਨੇਡੀਅਨਸ ਹੋਣਗੇ ਜਿਹੜੇ ਚਾਹੁੰਦੇ ਨੇ, ਫੂਡ ਇਨਸਿਕਿਉਰਿਟੀ ਦੇ ਵਿੱਚ ਹੈਗੇ ਨੇ, ਚਾਹੁੰਦੇ ਨੇ ਫੂਡ ਬੈਂਕਸ 'ਤੇ ਡਿਪੈਂਡ ਕਰਨਾ, ਪਰ ਨਹੀਂ ਕਰ ਸਕਦੇ। ਪਰ ਇਹ ਆਪਾਂ ਕਦੇ ਸੋਚ ਨਹੀਂ ਸਕਦੇ ਸੀ ਵੀ ਕੈਨੇਡਾ ਦੇ ਵਿੱਚ ਐਡੀ ਪ੍ਰੋਬਲਮ ਹੋ ਸਕਦੀ ਆ। ਕਦੇ ਨਹੀਂ ਸੋਚਿਆ ਸੀ। ਕੈਨੇਡਾ ਦੇ ਵਿੱਚ ਇਹ ਹੁੰਦਾ ਸੀਗਾ ਵੀ ਜੇ ਤੁਸੀਂ ਵਰਕ ਕਰ ਸਕਦੇ ਹੋ, ਤੁਸੀਂ ਵਧੀਆ ਆਪਦੀ ਫੈਮਿਲੀ ਨੂੰ ਪ੍ਰੋਵਾਈਡ ਕਰ ਸਕਦੇ ਹੋ, ਤੁਸੀਂ ਵਧੀਆ ਘਰ ਲੈ ਸਕਦੇ ਹੋ, ਕਾਰ ਲੈ ਸਕਦੇ ਹੋ, ਤੁਸੀਂ ਆਪਦੀ ਇੱਥੇ ਲਾਈਫ ਵਧੀਆ ਜੀ ਸਕਦੇ ਹੋ। ਐਂਡ ਦੈਟਸ ਦ ਕੈਨੇਡੀਅਨ ਡਰੀਮ, ਰਾਈਟ? ਪਰ ਇਹ ਜਸਟਿਨ ਟਰੂਡੋ ਅਤੇ ਲਿਬਰਲ ਪਾਰਟੀ ਨੇ ਜਿਹੜੀ ਕੈਨੇਡੀਅਨ ਡਰੀਮ ਹੀ ਤੋੜਤੀ। ਐਂਡ ਇਟ ਇਜ਼ ਵੈਰੀ ਡਿਫਿਕਲਟ ਨਾਓ ਲੋਕਾਂ ਵਾਸਤੇ ਵੀ ਜਿਹੜੀ ਆਪਦੀ ਪੇਮੈਂਟ ਮਸਾਂ ਪੇ ਕਰਦੇ ਆ, ਉੱਤੋਂ ਦੀ ਜਿਹੜੇ ਬੱਚਿਆਂ ਨੇ ਕਦੇ ਹਾਕੀ ਖੇਡਣਾ ਜਾਂ ਹੋਰ ਕੁਛ ਕਰਨਾ ਬਹੁਤ ਔਖਾ ਹੋ ਗਿਆ। And it's causing stress, it's causing alcoholism, it's causing mental health issues. ਇਸੇ ਵਿੱਚ ਹੋਰ ਬਹੁਤ ਗੱਲਾਂ ਬਹੁਤ ਆ ਰਹੀਆਂ on top of ਜਿਹੜੀ practically ਜਿਹੜੀ ਕਹਿ ਲਓ affordability issue ਦੇ ਵਿੱਚੋਂ ਕਈ ਗੱਲਾਂ ਹੋਰ ਆਉਂਦੀਆਂ। That's part of the reason why drug problem ਇੰਨੀ ਜ਼ਿਆਦਾ ਵਧੀ ਹੋਈ ਆ। And we are fighting every day House of Commons ਦੇ ਵਿੱਚ ਤੁਹਾਡੀ ਆਵਾਜ਼ ਲਈ ਬਣ ਰਹੇ ਹਾਂ। We're raising these issues every single day ਅਤੇ ਅਸੀਂ fight ਕਰੀ ਜਾਵਾਂਗੇ। And if and when the election comes, we will fight that, and Prime Minister Pierre Poilievre will make a big difference.